जस टीवी देख रहे हो तुसी, मैं के पी सिंह टू द पॉइंट में तुहाडा सब का स्वागत करता। गाजीपुर बॉर्डर से जिहड़ा प्लान बनाया गया सीगा, वह प्लान उस तरीके नाल परवान नहीं चढ़ सकिया जिस तरीके नाल सरकार ने सोचा सीगा। तीन सूबियां की पुलिस हुण भी लगी हुई है कि दिल्ली के बॉर्डर खाली करवाने हैं। यह प्लान किहड़ा है, इस प्लान को समझने जरूरत है। प्लान यह है कि उत्थों के कुछ लोगों नूं जिन्हां नूं स्थानक लोग कहा जाता उन्हां तों एक प्रोटेस्ट है जिहड़ा उत्थे कीता जा रहा जां करवाया जा रहा, इस नाल दोनों चीज़ों समझ जरूरत है। वो उत्थों दे लोकल लोग है, स्थानक लोग हैगे आ जां नहीं, इहदे बारे बहुत कुछ वायरल हो रहा है। वो किंदे किंदे नाल जुड़े हुए लोग, बहुत सारे सवाल उठ रहे हैं। इन्हां सवालों के विचाले गाजीपुर बॉर्डर ते राकेश टिकैत ते हंझू आ चढ़े, उसने सारा माहौल बदल के रख दिता। राकेश टिकैत रातों रात हीरो दे रूप में उभर के सामने आ गए, पर इस सब दे विचाले लाल किले वाला कांड अजे भी दिल्ली के बार्डर से मंडरा रहा है। तो उस कांड की वजह करके जोड़े उत्थे लोग प्रोटेस्ट कर आ रहे हैं, वो ये कह रहे हैं कि अंदोलनकारी नहीं, ये खालिस्तानी है, ये माहौल को खराब कर रहे हैं। योजना गल् कह के उत्थे माहौल खराब करने की कोशिश की जा रही है। सब के विचाले संघर्षी पेड़ है जोड़ा, उत्थे किसान आगू बोलते हैं, वो कहते हैं कि सरकार तुहानू प्रवोक करना चाहती है, प्रवोक होने तो बचो। हुण समझना पवेगा कि दिल्ली चलो की चाल है जी काल है, वो इस चाल के खिलाफ चल सकेगी नहीं चल सकेगी। वड्डा सवाल एक ही होगा कि बॉर्डर विचाले फस गई है सरकार। किसान अंदोलन सत्ता तो दूर रहना चाहता सी, पर सत्ता आप मुहारे इस अंदोलन में शामिल होना चाहती है। 26 जनवरी तो बाद सत्ता दी संभावनावां होर वध गईआं, सियासत होर तप गई, तो वह सियासत कहिंदी की पई है पहलां सुन लईए। और आज जो हो रहा है शंभू बॉर्डर पे, जो सरकार इन पे आक्रमण कर रही है, को मार रही है, ये बिल्कुल गलत है। किसानों को, 50 किसानों को रेड फोर्ट के अंदर किसने जाने दिया और क्यों जाने दिया? क्या होम मिनिस्ट्री का काम नहीं है कि रेड फोर्ट पे इनको नहीं जाना चाहिए, अलाउ करना चाहिए? उसके लिए कौन जिम्मेदार है? सीधी सी बात है, उनको क्यों अंदर जाने दिया, किसने अंदर जाने दिया? होम मिनिस्टर से जाके पूछिए। मुझे मुख्यमंत्री अरविंद केजरीवाल जी ने भेजा यहाँ पे, रात आपकी बात हुई थी और उसके बाद उन्होंने पानी के टैंकर और कंटेनर वगैरह की कुछ व्यवस्था उधर कराई। तो मैं उनका निर्देश था कि मैं थोड़ा जाके एक निरीक्षण भी कर लूँ कि सब चीजें व्यवस्था ठीक है कि नहीं है, कोई दिक्कत तो नहीं आ रही है। तो इधर पानी की और वो सब पर्याप्त व्यवस्था, क्योंकि प्रेसिडेंट जो है देश का, वो जो किसान आंदोलन कर रहे हैं, संघर्ष कर रहे हैं, जो किसानों ने पिछले 6 महीने से कम 200-300 किसान अपनी जान दे चुके हैं, अभी तक गवर्नमेंट ऑफ इंडिया ने उनकी बात नहीं सुनी। अब उनको ज़बरदस्ती फोर्स के साथ, दादागिरी के साथ, मसल पार के साथ अब उसके संघर्ष को ख़त्म करना चाहते हैं। यही कारण है कि सारी पार्टीज़ जितनी भी हैं ऑपोजिशन की, सब यूनानिमस है कि ये इस देश के किसानों के साथ बहुत ज़्यादा जुल्म हो रहा है। आग्रह करना चाह रहा हूँ और कहना चाहता हूँ कि आप जिस तरह से गाजीपुर के अंदर किसान का अपमान किया गया, जिस तरह से टिकैत साहब के साथ यूपी की पुलिस ने व्यवहार किया, हमें शांत प्रिय ढंग से कैसे इस आंदोलन को जीतना है, इसके लिए बड़ी संख्या में जहाँ ये प्रचार और प्रसार फैलाया जा रहा है, सरकार की तरफ से कहा जा रहा है कि अब किसान आंदोलन खत्म हो रहा है, इस आंदोलन को और ज़्यादा मजबूत करने के लिए आप बड़ी संख्या में टिकरी के बॉर्डर पे, सिंगू के बॉर्डर के ऊपर, आप गाजीपुर के बॉर्डर के ऊपर पहुंचो। मैं इस करके जो तक शांत नहीं है, तुम इन्होंने खिलाफ पुलिस फोर्स नहीं वरत सकते, खिलाफ बल नहीं वरत सकते। अज घनौड़िया गलों से मोदी सरकार आ गए, वह चाहती है किसी तरह कोई बहाना बन जाए, कोई जाके चार बंदे RSS के BJP के भड़का चैलेंज कर। असी आम तौर पर जो किसान हाँ, असी चैलेंज कोई करें असी सहते नहीं, असी गुस्से च आ जाए। वो चाहते हैं भी इन्हों चैलेंजबाजी करो।
पैनल साडा मौजूद है तो उन्होंने तारुफ करावे पर उस तो पहले सवाल तुम दस दिए कि सवाल कि पूछा जाएगा इस वीडियो सवाल असं यह पूछा कि दिल्ली के बार्डर खाली करवाने वाले ऐलान में कि पोलीटल प्लान है इस सवाल पर बहस होगी पैनल जो सा मौजूद है उन्होंने तारुफ करा रहे हैं राजीव खुदारा स्वराज इंडिया हरियाणा के इंचार्ज जय किसान अंदोलन जुड़े हुए हैं राणा बलजीत सिंह चहल कांग्रेस के बुला रहे हैं मनजिंदर सिंह भुल्लर आम आदमी पार्टी में नवे शामिल हुए हैं आम आदमी पार्टी के बुला रहे हैं अमरजीत सिंह धारनी श्रोमणी अकाली दल बुला रहे हैं इन चो तीन मेहमान है जो वकील है पर किसानों का वकील कौन बनेगा सवाल यही है राजीव खुदारा किसानों हुण सत्ता की जरूरत पै गई है सियासत की जरूरत पै गई है जां किसान अंदोलन जिवें पहले तरीके चलता पी उवें चलता रहूगा देखो समाज के हर वर्ग में आपकी गल कहने वास्ते सत्ता की जरूरत हमेशा ही रही है पर तरीके दो ने एक है कि किसान जिवें किसान आपकी गल नूं सत्ता दे सामने रखण सत्ता ना मन्ने ते प्रोटेस्ट जिवें हुण कर रहे हैं इस तरह कामयाबी नाल करदे होए सत्ता नूं सुनेहा देण कि भी तुसीं किसान हित दे विच पॉलिसीज बनाओ कानून बनाओ कारपोरेट दे हक च ना बनाओ एक तरीका यह है किसानां ने बिल्कुल एकमत होकर जिहड़ी इह सैकंड तरीका मैं तुहानूं दस्सिया उही तरीका अपनाया इहदा मतलब कि इह नहीं कि किसान इकट्ठे होकर कोई चुनाव लड़न जा रहे होण क्योंकि किसानों के भी डिफरेंट विचारधारावां दे लोक ने तो यही सुंदर गल है इस अंदोलन की कि किसानों के मुद्दे को लैके सारी विचारधारा के सारे धर्मों के सारी जातियों के सारे प्रदेशों के गुरदारा साहब मेरा सवाल मेरा सवाल होर सी गुरदारा साहब मेरा सवाल इस करके 26 जनवरी के लाल किला कांड तो बाद सियासत को लगता कि हुण किसानों के दरवाजे साडे लई खुल गए क्योंकि किसान हुण फसे पए आ सर किसानों के दरवाजे तो सालों साल तो पोलीटल पार्टियां वास्ते खुले ही रहे हैं किसानों ने वोटा पाइया ने किसानों ने समर्थन भी किया पर हुण किसान ये कह रहे हैं पहली बार कि तुसी वोटां लेंदे रहे हो पर हुण तुहानू पॉलिसी दे कानून दे बारे किसान हित दी गल साफ साफ करनी पएगी उन्हू पूरा करना पएगा किसान ने ये दस दिता है कि हुण सानू तुहाडे कागज़ सरकारी कागज़ जिन्हां दे गुंझलां हुंदियां ने उह समझणियां खोलनियां ते उहनां दी गल करनियां ते प्रोटेस्ट करना मजबूती नाल आ गया पहलां भी आंदा सी पर हुण उन्होंने इकट्ठे होकर एड्डी वड्डी एकता एड्डा वड्डा अंदोलन एड्डा पीसफुल अंदोलन कदे रहा नहीं ते इन्ना पीसफुल दी जदों मैं गल कर रहा जो सरकार ने एक विशेष तरह की कोशिश की 26 जनवरी नू किस तरह के रास्ते किवें मोड़े गए तो रूट तो बजाय दूजे पासे किवें लाल किले दे विच जाण दी इजाजत दी गई तो फिर एक माहौल सिरजा गया इस सारे होने तो बाद भी किसान उठ खड़ा होया कल क्रैकडाउन की जिहड़ी कोशिश हुई गाजीपुर दे विच उहदा भी मुकाबला किया थां थां दे विच लोक स्थानीय लोग कह के जिवें भेजे गए तो तुहानूं याद होएगा हाले एक साल नहीं होया पिछले फरवरी दे विच दिल्ली दे विच भी बीजेपी की सरकार ने ठीक यही तरीका अपनाया सी लोग अंदोलन कर रहे थे कपिल मिश्रा गए पुलिस के सामने खड़े होकर उन्होंने कहा मैं अल्टीमेटम देना तो इन्ने घंटे खाली कर दो तो उस तो हमला किया गया ठीक वही रास्ता अपनाया इस तो बाद भी किसान पीसफुली डटे ने हिम्मत नाल डटे ने मैं तुहानूं एक गल के पी पूरी कर दिया गाजीपुर तो बाद पूरे हरियाणे दे विच पूरे पश्चिमी उत्तर प्रदेश के खास तौर दे विच कितना बड़ा उभार आया तो चंडीगढ़ दे विच अज शाम नूं मैं हुणी जिथों आया सी कि किन्ना बड़ा प्रोटेस्ट मैं इन्ना बड़ा प्रोटेस्ट किसानों का चंडीगढ़ कदे नहीं वेख्या किसानों का कि कोई प्रोटेस्ट नहीं वेख्या जिहड़ा आम जनता का होए किसी पोलीटिकल ग्रुप का होए अड गल है एड्डा बड़ा प्रोटेस्ट चंडीगढ़ वर्गे शहर के भी हो रहा है किसान उठ खड़े हुए हैं एक मत ने कट्ठे ने तो अगे लैके जाएंगे तो जितने भी चलो तुम कह रहे हो किसान कट्ठे है एक मत है अंदोलन जो चलूगा एक छोटा ब्रेक लवेंगे ब्रेक तो वापस आकर होर सवाल होने के पर अंदोलन के विचाले शरारत हो रही उसके विचाले किसान जथेबंदियां की करनगियां उन्हां लोकां नूं किवें समझाया जाऊगा जिहड़े उत्थे बैठे है ते उन्हां लोकां नूं किवें दस्सिया जाऊगा जिहड़े टीवी ते बैठ के सारिआं नूं सुणदे पए आ उस कौमी मीडिया ते भी सवाल है कि उह कौमी मीडिया इन्हां अंदोलनां नूं किस तरीके प्रभाषित कर रहा है ब्रेक तो वापस आ के पुलिस ते कौमी मीडिया ते सवाल होवेगा असल असीं इह पुछ रहे हां कि दिल्ली दे बार्डर नूं खाली करवाउण वाले ऐलान च किहड़ा पोलीटिकल प्लान है मनजिंदर भुल्लर ये सवाल मैं तुहानूं करना चाहुंदा है तुहानूं की लगता है कि जिस तरीके नाल बॉर्डर ते ये सारा एक तरीके नाल मैं उसनूं की शब्द वरता कि किहो जिहा प्लान उत्थे रख्या गया जिहनूं डर्टी प्लान भी कहा जा रहा है ये डर्टी प्लान दे विचारे तुहानूं पॉलिटिक्स कि नज़र आ रही है क्योंकि तुहाडी दिल्ली दे विच सरकार है इसलिए तुहानूं सवाल कर रहा मैं देखो पहली गल तां इह है कि तुसीं बिल्कुल सही जिहड़ा दा नॉमनक्लेचर है नाम बिल्कुल सही दिता कि इट्स अ डर्टी प्लान बाय द बीजेपी गवर्नमेंट ऑफकोर्स क्योंकि जो अंदोलन है जोड़ा मोर्चा जो प्रोटेस्ट एजुकेशन है सेंट्रल गवर्नमेंट के खिलाफ है कि जो ड्रकोनियन लॉज ने इन्हों रिपील किया जाए और जे जिन्हों मुकामी लोग कहा जा रहा लोकलाइट्स कहा जा रहा है कि उतों के स्थानक लोग ने स्थानक लोग हमेशा हजूम की शक्ल च होंगे कदे जा 100 बंद स्थानक लोग नहीं कहा जाता और स्थानक लोग कदे भी मूँह बन के नहीं आते
ਜਿਹੜਾ ਰੈੱਡ ਫੋਰਟ ਦਾ ਇੰਸੀਡੈਂਟ ਹੋਇਆ ਉੱਥੇ ਵੀ ਅਸੀਂ ਦੇਖਿਆ ਕਿ ਕੁਛ ਕੁ ਚੰਦ ਲੋਕ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਨੇ ਮੂੰਹਾਂ ਦੇ ਉੱਪਰ ਰੁਮਾਲ ਬੰਨੇ ਹੋਏ ਸੀ ਔਰ ਉਹਨਾਂ ਦੇ ਹੱਥ ਦੇ ਵਿੱਚ ਬੇਸ ਬੈਟ ਜਾਂ ਇਸ ਤਰ੍ਹਾਂ ਦੇ ਹਥਿਆਰ ਨੁਮਾ ਔਜ਼ਾਰ ਸੀਗੇ। ਔਰ ਜਿਹੜਾ ਤੁਹਾਡਾ ਸਵਾਲ ਹੈ ਕਿ ਡਰਟੀ ਪੋਲੀਟਿਕਸ ਕਰ ਕੌਣ ਰਿਹਾ ਹੈ, ਅਫਕੋਰਸ ਕਿਉਂਕਿ ਇਹ ਦੀਜ਼ ਥਿੰਗਸ ਆਰ ਇਨਐਵਿਟੇਬਲ ਪਾਰਟ ਆਫ ਦੀਜ਼ ਕਾਇੰਡ ਆਫ ਦਾ ਐਜੀਟੇਸ਼ਨ, ਚਾਹੇ ਤੁਸੀਂ ਪਿੱਛੇ ਇਤਿਹਾਸ ਚ ਮਾਜ਼ੀ ਦੇ ਵਿੱਚ ਅਸੀਂ ਦੇਖ ਲਈਏ। ਪਰ ਇਹਦਾ ਖੂਬਸੂਰਤ ਪੱਖ ਇਸ ਅੰਦੋਲਨ ਦਾ ਇਹ ਸੀ ਕਿ ਪਿਛਲੇ 62-63 ਦਿਨਾਂ ਤੱਕ ਜਾਂ Before 25th of January, ਜਦੋਂ ਤੋਂ ਅਸੀਂ ਦਿੱਲੀ ਬੈਠੇ ਹੋਏ ਆ ਉਦੋਂ ਤੱਕ ਸਰਕਾਰ ਗਵਰਨਮੈਂਟ ਵਾਸ ਲੁਕਿੰਗ ਫਾਰ ਐਨੀ ਐਗਜ਼ਿਟ ਔਰ ਐਂਟਰੈਂਸ ਵੀ ਤੁਸੀਂ ਕਹਿ ਸਕਦੇ ਹੋ ਕਿਸੇ ਤਰ੍ਹਾਂ ਦਾ, ਬਾਹਰ ਨਿਕਲਣ ਦਾ ਜਾਂ ਅੰਦਰ ਇਨਫਿਲਟਰੇਟ ਪੈਨੀਟਰੇਟ ਕਰਨ ਦਾ ਰਸਤਾ ਲੱਭ ਰਹੀ ਸੀ ਪਰ ਮਿਲ ਨਹੀਂ ਰਿਹਾ ਸੀਗਾ। ਔਰ ਜਿਹੜਾ ਇੰਸੀਡੈਂਟ ਵਾਪਰਿਆ, ਹਾਲਾਂਕਿ ਉਹ ਵੀ ਦੈਟ ਵਾਸ ਵਾਟ ਐਵਰ ਹੈਪਨਡ ਔਨ 26th of January, ਉਹ ਵੀ ਬੜੇ ਕੰਸਪਾਇਰਡ ਤਰੀਕੇ ਦੇ ਨਾਲ ਇੱਕ ਮੁੱਠੀ ਭਰ ਲੋਕਾਂ ਨੂੰ ਅਲਾਓ ਕੀਤਾ ਗਿਆ। ਔਰ ਅਸੀਂ ਖੁਦ ਹਾਲਾਂਕਿ ਅਸੀਂ ਉਸ ਮਰਕਜ਼ ਤੇ ਉਸ ਕੇਂਦਰ ਤੇ ਨਹੀਂ ਸੀ ਜਿੱਥੇ ਸਾਰਾ ਕੁਛ ਵਾਪਰਿਆ, ਉਸ ਤੋਂ 12-15 ਕਿਲੋਮੀਟਰ ਪਿੱਛੇ ਸੀਗੇ, ਪਰ ਨਾਲ ਦੀ ਨਾਲ ਜਿਹੜੀ ਖ਼ਬਰ ਜਿਹੜੀ ਉੱਥੇ ਜੋ ਜੋ ਵਾਪਰ ਰਿਹਾ ਸੀ ਸਾਰਾ ਕੁਛ ਸਾਡੇ ਤੱਕ ਪਹੁੰਚ ਰਿਹਾ ਸੀਗਾ, ਤਾਂ ਉਹ ਕੰਸਪਾਇਰੇਸੀ ਬੀਜੇਪੀ ਸਰਕਾਰ ਵੱਲੋਂ ਹੀ ਰਚੀ ਜਾ ਰਹੀ। ਔਰ ਕੱਲ ਦੇ ਇੰਸੀਡੈਂਟ ਤੋਂ ਬਾਅਦ ਉਹਨੂੰ ਇੱਕ ਹੋਰ ਰੰਗਤ ਤੇ ਇੱਕ ਹੋਰ ਢੰਗ ਨਾਲ ਪੇਂਟ ਕਰਨ ਦਾ ਨੁਕਤਾ ਤੁਸੀਂ ਉਠਾਇਆ। ਕੱਲ ਵੀ ਇੱਕ ਟੀਵੀ ਡਿਬੇਟ ਤੇ ਚਰਚਾ ਹੋਈ, ਮੈਂ ਉਹਨਾਂ ਨੂੰ ਕਿਹਾ ਕਿ ਉੱਥੇ 500-700 ਲੋਕ ਸੀਗੇ ਔਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹਨਾਂ ਸਭ ਪਹਿਲਾਂ ਪਰੇਡ ਸ਼ੁਰੂ ਕੀਤੀ ਉਹ ਜਿਹੜੇ ਔਰ ਆਮ ਆਦਮੀ ਪਾਰਟੀ ਰੋਜ਼ੇ ਅਵਲ ਤੋਂ ਪਹਿਲੇ ਦਿਨ ਤੋਂ ਹੀ, ਚਾਹੇ ਉਹ ਸਹੂਲਤਾਂ ਦੀ ਗੱਲ ਹੈ, ਚਾਹੇ ਉਹ ਲੰਗਰ ਦੀ, ਚਾਹੇ ਉਹ ਵਾਈਫਾਈ ਦੀ, ਚਾਹੇ ਉਹ ਮੋਬਾਈਲ ਟਾਇਲਟ। ਪਹਿਲੇ ਦਿਨ ਤੋਂ ਨਾ ਕਹੋ ਭੁੱਲਰ ਸਾਹਿਬ, ਪਹਿਲੇ ਦਿਨ ਤੋਂ ਨਾ ਕਹੋ, ਪਹਿਲੇ ਦਿਨ ਤੋਂ ਨਾ ਕਹੋ ਭੁੱਲਰ ਸਾਹਿਬ, ਨਾ ਕਹੋ ਪਹਿਲੇ ਦਿਨ ਤੋਂ, ਮੈਂ ਉੱਥੇ ਹੀ ਰਿਹਾ ਸਰ, ਪਹਿਲੇ ਦਿਨ ਤੋਂ ਨਾ ਕਹੋ ਸਰ, ਏਦਾਂ ਆਪਾਂ ਗੁੰਮਰਾਹ ਨਹੀਂ ਕਰ ਸਕਦੇ ਦਰਸ਼ਕਾਂ ਨੂੰ ਸਰ। ਨਹੀਂ ਨਹੀਂ ਆਪਾਂ ਏਦਾਂ ਨਾ ਕਰੀਏ ਭੁੱਲਰ ਸਾਹਿਬ, ਏਦਾਂ ਕਰਨ ਦਾ ਕੋਈ ਫਾਇਦਾ ਨਹੀਂ ਸਰ, ਆਪਾਂ ਫੈਕਟਸ ਤੇ ਚੱਲੀਏ। ਹਾਂ, ਪਹਿਲੇ ਦਿਨ ਤੋਂ ਤੁਸੀਂ ਉੱਥੇ ਸਹੂਲਤਾਂ ਨਹੀਂ ਦਿੱਤੀਆਂ ਸੀ ਸਰ ਭੁੱਲਰ ਸਾਹਿਬ। ਮੇਰੀ ਬੇਨਤੀ ਸੁਣੋ, ਤੁਸੀਂ ਜਿੱਥੇ ਦੇਖੋ ਦੋਸਤ ਸੰਯੁਕਤ ਮੋਰਚੇ ਦੀ ਸਟੇਜ ਆ, ਉਹ ਕੈਨੇਡੀ ਜੁਰਿਸਡਿਕਸ਼ਨ ਹੈ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸਟੇਜ ਆ ਬਿਲਕੁਲ ਟੋਲ ਬੈਰੀਅਰ ਦੇ ਨਾਲ ਗੁਰੂ ਤੇਗ ਬਹਾਦਰ ਹਾਲ ਤੋਂ ਕੋਈ ਫਰਲਾਂਕ ਦੂਰੀ ਤੇ, ਉਹ ਦਿੱਲੀ ਦੀ ਜੁਰਿਸਡਿਕਸ਼ਨ ਹੈ। ਔਰ ਪਹਿਲੇ ਜਿਸ ਦਿਨ ਉੱਥੇ ਸਟੇਜ ਲੱਗਦੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ 27 ਤਰੀਕ ਨੂੰ, 27 ਤਰੀਕ ਤੋਂ ਲੈ ਕੇ ਲਗਾਤਾਰ ਹੂਸੋਐਵਰ ਐਵੀਡੈਂਟ ਓਵਰ ਦੇਅਰ, ਤੁਸੀਂ ਕਿਸੇ ਵੀ ਬਸ਼ਰ ਨੂੰ ਜਿਹੜਾ ਵੀ ਜਿਹਦੀ ਵੀ ਸ਼ਮੂਲੀਅਤ ਰਹੀ ਹੈ ਇਸ ਅੰਦੋਲਨ ਦੇ ਵਿੱਚ, ਚਲੋ ਠੀਕ ਹੈ ਸਰ, ਉਹਨੂੰ ਪੁੱਛ ਸਕਦੇ ਹੋ। ਠੀਕ ਹੈ ਸਰ, ਤੁਹਾਡੀ ਗੱਲ ਨਾਲ ਮੁਤਫਿਕ ਹੋ ਜਾਂਦੇ ਆ, ਚਲੋ ਸ਼ੁਰੂ ਤੋਂ ਨਾ ਸੀ, ਜਦੋਂ ਤੋਂ ਵੀ ਆਮ ਆਦਮੀ ਪਾਰਟੀ ਨੇ ਸਹੂਲਤਾਂ ਦੇਣੀਆਂ ਸ਼ੁਰੂ ਕੀਤੀਆਂ ਤਾਂ ਉਦੋਂ ਤੋਂ ਲੈ ਕੇ ਜਿਹੜੇ ਸਾਡੇ, ਚਾਹੇ ਉਹ ਵਿਧਾਇਕ ਨੇ, ਚਾਹੇ ਉਹ ਨੇਤਾ ਨੇ ਦਿੱਲੀ ਦੇ, ਚਾਹੇ ਦਿੱਲੀ ਸਰਕਾਰ ਦੇ ਨੁਮਾਇੰਦੇ ਹੈਗੇ ਨੇ, ਉਹਨਾਂ ਦੀ ਠੀਕ ਹੈ ਭੁੱਲਰ ਸਾਹਿਬ ਠੀਕ ਹੈ ਤੁਸੀਂ ਉੱਥੇ ਅੱਜ ਵੀ ਗਏ, ਪਾਣੀ ਦੀ ਸੇਵਾ ਵਾਸਤੇ ਵੀ ਤੁਸੀਂ ਉੱਥੇ ਗਏ, ਤੁਹਾਡੇ ਵਿਧਾਇਕ ਉੱਥੇ ਜਾ ਕੇ ਆਏ ਆ। ਮੇਰਾ ਸਵਾਲ ਹੈ ਭੁੱਲਰ ਸਾਹਿਬ, ਤੁਸੀਂ ਵਿਧਾਨ ਸਭਾ ਵਿੱਚ ਕੀ ਕੀਤਾ ਇਹਨਾਂ ਬਿੱਲਾਂ ਦਾ, ਇਹਨਾਂ ਕਾਨੂੰਨਾਂ ਦਾ, ਕੀ ਕੀਤਾ ਤੁਸੀਂ? ਦਿੱਲੀ ਗਵਰਨਮੈਂਟ ਕੀ ਕਰ ਸਕਦੀ ਹੈ, ਦਿੱਲੀ ਗਵਰਨਮੈਂਟ ਤਾਂ ਦੇਖੋ ਰਿਪੀਲ ਕਰਨਾ ਸੈਂਟਰਲ ਗਵਰਨਮੈਂਟ ਨੇ। ਸਰ ਵਿਧਾਨ ਸਭਾ 'ਚ ਤੁਸੀਂ ਕੀ ਕੀਤਾ ਸਰ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਭੁੱਲਰ ਸਾਹਿਬ, ਇੱਦਾਂ ਨਾ ਕਰੋ, ਗੋਲ ਬੋਲ ਨਾ ਘੁੰਮਿਆ ਕਰੋ ਸਰ, ਵਿਧਾਨ ਸਭਾ 'ਚ ਤੁਸੀਂ ਕੀ ਕੀਤਾ ਉਹ ਦੱਸ ਦਿਓ ਬਸ ਸਰ। ਵਿਧਾਨ ਸਭਾ ਦੇ ਵਿੱਚ ਜਿਹੜਾ ਇੱਕ ਵਰਚੁਅਲ ਸਿੰਬੋਲਿਕ ਵਿਰੋਧ ਆ ਇਹਨਾਂ ਬਿੱਲਾਂ ਦੀਆਂ, ਇਹਨਾਂ ਐਕਟ ਦੀਆਂ ਕਾਪੀਆਂ ਨੂੰ ਟੀਅਰ ਅਪ ਕਰਕੇ ਅਰਵਿੰਦ ਕੇਜਰੀਵਾਲ ਨੇ ਦਿੱਤਾ, ਔਰ ਮੋਸਟ ਪ੍ਰੋਬੇਬਲੀ ਜਦੋਂ ਹੁਣ ਨਵਾਂ ਅਗਲਾ ਕੁਐਸਚਨ ਸੱਦਿਆ ਜਾਊਗਾ ਤਾਂ ਇਹਨਾਂ ਨੂੰ ਜਿਹੜਾ, ਚਲੋ ਉਹ ਕਾਪੀਆਂ ਸਰ ਕਿਸਾਨਾਂ ਨੇ ਵੀ ਪਾੜੀਆਂ, ਤੁਸੀਂ ਵੀ ਪਾੜਤੀਆਂ, ਫਿਰ ਤੁਹਾਡੇ ਤੇ ਉਹਨਾਂ 'ਚ ਕੋਈ ਫਰਕ ਨਹੀਂ ਰਹੇਗਾ ਨਾ, ਪਾਵਰ 'ਚ ਤੁਸੀਂ ਹੋ, ਤੁਸੀਂ ਵੀ ਕਾਪੀਆਂ ਪਾੜੋ ਤੇ ਇਹ ਵੀ ਕਾਪੀਆਂ ਪਾੜਨ, ਉਹ ਫਿਰ ਕਿਸਾਨ ਤਾਂ ਆਪਦੇ ਆਪ ਨੂੰ ਇਕੱਲਾ ਹੀ ਮਹਿਸੂਸ ਕਰੂਗਾ ਨਾ ਸਰ। ਮੈਂ ਆ ਰਿਹਾ ਸਰ, ਵਾਪਸ ਆਊਂਗਾ ਭੁੱਲਰ ਸਾਹਿਬ, ਵਾਪਸ ਆਊਂਗਾ। ਰਾਣਾ ਬਲਜੀਤ ਚੱਲ, ਇਹ ਇਸ ਅੰਦੋਲਨ ਦੇ ਵਿੱਚ ਜਿਹੜੀ ਪੋਲਿਟਿਕਸ ਹੈ, ਉਸ ਪੋਲਿਟਿਕਸ ਦੇ ਵਿਚਾਲੇ ਤੁਸੀਂ ਇੱਕ ਵੱਡੀ ਪਾਰਟੀ ਦੇ ਨੁਮਾਇੰਦੇ ਹੋ, ਕਾਂਗਰਸ ਪਾਰਟੀ ਸਿਰਫ ਪ੍ਰੈਸ ਕਾਨਫਰੰਸ ਤੱਕ ਸੀਮਤ ਰਹਿ ਗਈ ਹੈ, ਬਿਆਨਾਂ ਤੱਕ ਸੀਮਤ ਰਹਿ ਗਈ ਹੈ, ਜੇ ਤੁਹਾਨੂੰ ਲੱਗਦਾ ਕਿ ਉੱਥੇ ਸ਼ਰਾਰਤੀ ਅਨਸਰ ਆ ਰਿਹਾ, ਤੁਹਾਡੀ ਪੋਲੀਟੀਕਲ ਕਲਾਸ ਹੈ ਜਿਹੜੀ, ਉਹਨੂੰ ਕਾਊਂਟਰ ਕਰਨ ਲਈ ਕੀ ਕਰ ਰਹੀ ਹੈ? ਦੇਖੋ ਕੇਪੀ ਸਾਹਿਬ, ਜਿਹਨੇ ਉਸ ਅੰਦੋਲਨ ਦੇ ਵਿੱਚ ਬਹਿ ਕੇ ਦਰੀਆਂ ਤੇ ਬਹਿ ਕੇ ਪਹਿਲੇ ਦਿਨ ਦਾ ਮੈਂ ਉੱਥੇ ਜਾ ਰਿਹਾ ਤੇ ਸ਼ਾਇਦ ਆਪਣੀ ਵੀ ਇੱਕ ਅੱਧੇ ਵਾਰੀ ਮੁਲਾਕਾਤ ਉੱਥੇ ਹੋਈ ਆ, ਬਿਲਕੁਲ ਜਦੋਂ ਤੱਕ ਤੁਸੀਂ ਕਾਂਗਰਸ ਪਾਰਟੀ ਦੀ ਗੱਲ, ਹੁਣ ਤੱਕ ਕਿਸੇ ਏਦਾਂ ਦੇ ਆਨਸਰ ਨੂੰ ਅਲਾਊਡ ਹੀ ਨਹੀਂ ਕੀਤਾ ਗਿਆ ਕਿ ਉਹ ਅੰਦਰ ਜਾਵੇ ਜਾਂ ਕਿਸੇ ਦੀ ਹਿੰਮਤ ਪਵੇ। ਇਹ ਹਿੰਮਤ ਕਿਵੇਂ ਬਣੀ, ਕਿਵੇਂ ਪੈਣ ਲੱਗੀ, ਕਿਵੇਂ ਜਾਣ ਲੱਗੇ, ਇਹ ਸਾਰੀ 26 ਤਰੀਕ ਦੇ ਇੰਸੀਡੈਂਟ ਤੋਂ ਬਾਅਦ, ਜਿੱਥੋਂ ਤੱਕ 26 ਤਰੀਕ ਦਾ ਇੰਸੀਡੈਂਟ ਆ ਤੁਹਾਨੂੰ ਪਤਾ, ਉਹਦੇ ਤੇ ਵੀ ਕਿਤੇ ਨਾ ਕਿਤੇ ਜਿਹੜੀ ਇਹ ਗੱਲ ਕਰ ਰਹੇ ਵੱਡੇ ਭਾਈ ਸਾਹਿਬ ਮੋਰਚੇ ਦੀ ਗੱਲ ਕਰ ਰਹੇ, ਜਿਹੜੀ ਅਗਲੇ ਪਾਸੇ ਸਟੇਜ ਲੱਗੀ ਆ, ਉਹਨਾਂ ਦੀ ਕਿਤੋਂ ਕਿਤੋਂ ਆਪਸ ਦੇ ਵਿੱਚ ਉਹਨਾਂ ਦੇ ਤਾਲਮੇਲ ਦੀ ਕਮੀ ਕਰਕੇ ਹੋਈ ਇਹ ਸਾਰੀ ਜੋ ਘਟਨਾ ਹੋਈ ਆ।
ਹੁਣ ਆ ਜਾਂਦੀ ਹੈ ਜਿੱਥੋਂ ਅੱਜ ਦੀ ਘਟਨਾ ਹੋਈ ਆ ਅੱਜ ਉੱਥੇ ਜਾ ਕੇ ਕੀਤਾ ਕਾਂਗਰਸ ਪਾਰਟੀ ਨੇ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਹੁਣ ਸ਼ਾਮ ਨੂੰ ਮੇਰੀ ਗੱਲ ਹੋਈ ਹੈ ਰੰਧਾਵਾ ਸਾਹਿਬ ਨਾਲ ਉਹਨਾਂ ਇੱਕ ਗੱਲ ਆਖੇ ਮਤੇ ਪਾ ਦਾਂਗੇ ਕਿ ਸਾਡੇ ਕਾਂਗਰਸ ਪਾਰਟੀ ਦੇ ਜਿੰਨੇ ਵਰਕਰ ਨਾ ਉੱਥੇ ਐਸ ਬੀਂਗ ਐਸ ਏ ਕਿਸਾਨ ਜਾ ਕੇ ਬੈਠਣ ਤੇ ਜੇ ਏਦਾਂ ਦੀ ਕੋਈ ਸ਼ਰਾਰਤ ਕਰਦਾ ਤੇ ਕਿਸਾਨਾਂ ਦੇ ਨਾਲ ਉਸ ਦੀ ਰਹਿਨੁਮਾਈ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਮਾਰੇ ਬਟ ਮੈਂ ਤੁਹਾਨੂੰ ਇੱਕ ਹੱਥ ਬੰਨ ਕੇ ਬੇਨਤੀ ਕਰ ਰਿਹਾ ਵੀ ਅੱਜ ਮੈਂ ਉੱਥੇ ਮੇਰਾ ਦਿਲ ਵੀ ਰੋ ਕੇ ਹਟਿਆ ਮੈਂ ਵੀ ਰੋ ਕੇ ਹਟਿਆ ਜਦੋਂ ਡਿਬੇਟ ਕਰੀਏ ਇਹ ਬੇੜਾ ਏਦਾਂ ਦਾ ਕਿ ਤੁਸੀਂ ਕਾਊਂਟਰ ਨਾ ਕਰਿਆ ਕਰੋ ਕਿਸੇ ਨੇ ਕੀ ਕੀਤਾ ਕਿਸੇ ਨੇ ਬਿੱਲ ਪਾੜੇ ਨਾ ਪਾੜੇ ਉਹ ਇਟਸ ਅ ਪਾਰਟ ਆਫ ਅੰਦੋਲਨ ਪਹਿਲਾਂ ਦੀਆਂ ਗੱਲਾਂ ਰਹਿ ਗਈਆਂ ਸਰ ਤੁਸੀਂ ਆਪ ਇੱਕ ਦੂਜੇ ਨੂੰ ਕਾਊਂਟਰ ਕਰੀ ਚੱਲੋ ਸਰ ਇੱਕ ਦੂਜੇ ਨੂੰ ਤੁਸੀਂ ਕਾਊਂਟਰ ਕਰੀ ਚੱਲੋ ਤੁਸੀਂ ਕਹੀ ਉਹਨਾਂ ਦਾ ਬੰਦਾ ਉਹਨਾਂ ਦਾ ਬੰਦਾ ਸਰ ਆਪਦੇ ਤੁਸੀਂ ਆਪਦੇ ਲੀਡਰਾਂ ਦੇ ਬਿਆਨ ਵੀ ਪੜਿਆ ਕਰੋ ਨਾ ਚਹਿਲ ਸਾਹਿਬ ਮੈਨੂੰ ਤੁਸੀਂ ਕਹਿੰਦੇ ਕਾਊਂਟਰ ਨਾ ਕਰਾਂ ਮੈਂ ਮੇਰੀ ਪਲੀਜ਼ ਗੱਲ ਸੁਣੋ ਇਸ ਵਕਤ ਮੈਂ ਤਾਂ ਸਭ ਤੋਂ ਵੱਡਾ ਬੇਵਕੂਫ ਬੰਦਾ ਕਹਿ ਰਿਹਾ ਲੀਡਰ ਜੇ ਕੋਈ ਏਦਾਂ ਦੀ ਗੱਲ ਕਰਦਾ ਮੀਡੀਆ ਸਵਾਲ ਕਰਦਾ ਇਟਸ ਯੋਰ ਰਾਈਟ ਕਿ ਤੁਸੀਂ ਸਵਾਲ ਕਰ ਸਕਦੇ ਹੋ ਪਰ ਜੇ ਕੋਈ ਪੋਲੀਟੀਕਲ ਕਲਾਸ ਦਾ ਬੰਦਾ ਕਹਿੰਦਾ ਉਹਨੇ ਐਂ ਕਰਤਾ ਉਹਨੇ ਕਰਤਾ ਮੈਂ ਕਹਿੰਦਾ ਬੜੇ ਵਾਹੀਆਤ ਗੱਲਾਂ ਇੱਕ ਦੂਜੇ ਤੇ ਬਲੇਮ ਕਰਨਾ ਹੁਣ ਸਿਰਫ ਇਸ ਵੇਲੇ ਜੋ ਚਲੋ ਮੈਂ ਵੈਲਕਮ ਕਰਦਾ ਰਾਣਾ ਬਲਜੀਤ ਚਹਿਲ ਜੇ ਤੁਸੀਂ ਕਹਿੰਦੇ ਹੋ ਕਿ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਚਾਹੀਦਾ ਮੈਂ ਵੈਲਕਮ ਕਰਦਾ ਰਾਣਾ ਬਲਜੀਤ ਚਹਿਲ ਪਰ ਇਹ ਸਾਰੀਆਂ ਪਾਰਟੀਆਂ ਇਕਜੁੱਟ ਹੋਣ ਸਾਰ ਆਪਦੇ ਲੀਡਰਾਂ ਨੂੰ ਸਮਝਾਓ ਤੁਸੀਂ ਲੋਕ ਸਾਰੇ ਹਾਂਜੀ ਆਪਦੇ ਲੀਡਰਾਂ ਨੂੰ ਸਮਝਾਓ ਸਰ ਵੀ ਸਾਰੇ ਇਕਜੁੱਟ ਹੋਈਏ ਮੇਰੀ ਇੱਕ ਗੱਲ ਸੁਣੋ ਕੇਪੀ ਸਵੇਰ ਦਾ ਜਦੋਂ ਦੀ ਘਟਨਾ ਹੋਈ ਹੈ ਇੱਕ ਅਪਡੇਟ ਮੇਰੀ ਪਾਰਟੀ ਦਾ ਮਨਿਸਟਰ ਮੇਰੇ ਤੋਂ ਲੈ ਰਿਹਾ ਸੁਖਜਿੰਦਰ ਸਿੰਘ ਰੰਧਾਵਾ ਤੇ ਉੱਤੇ ਸੋਚਿਆ ਜਾ ਰਿਹਾ ਕਿ ਜਿਹੜਾ ਬੰਦਾ ਅਜੇ ਤੱਕ ਪੁਲਿਸ ਨੂੰ ਚੱਕ ਕੇ ਲੈ ਗਈ ਕੈਪਟਨ ਅਮਰਿੰਦਰ ਸਿੰਘ ਉਸ ਪ੍ਰਤੀ ਅਮਿਤ ਸ਼ਾਹ ਨਾਲ ਗੱਲ ਕਰਨਗੇ ਜਾਂ ਜਿਹੜੇ ਅਜੇ ਤਾਈਂ 100 ਬੰਦਾ ਪੰਜਾਬ ਦੇ ਵਿੱਚੋਂ ਗਾਇਬ ਆ ਜਿਹੜਾ ਉਂਗਲ ਲਾ ਕੇ ਵਿਚਾਰਿਆਂ ਨੂੰ ਮੁੰਡਿਆਂ ਨੂੰ ਆ ਦੀਪ ਸਿੱਧੂ ਵਰਗਿਆਂ ਨੇ ਅੱਗੇ ਭੇਜਿਆ ਉਹ ਪਤਾ ਨਹੀਂ ਕਿੱਥੇ ਆ ਉਹਨਾਂ ਬਾਰੇ ਜੋ ਬਹੁਤ ਵੱਡਾ ਸਵਾਲ ਹੈ ਅਮਰਦੀਪ ਸਿੰਘ ਧਾਰਨੀ ਜਿਹੜਾ ਸਵਾਲ ਉੱਠ ਰਿਹਾ ਸਰ ਇਹਨੂੰ ਥੋੜ੍ਹਾ ਜਿਹਾ ਤੁਸੀਂ ਪੁਖਤਾ ਕਰ ਸਕਦੇ ਹੋ ਅਮਰਦੀਪ ਧਾਰਨੀ ਤੁਹਾਡੀ ਪਾਰਟੀ ਅੱਜ ਵੀ ਦਿੱਲੀ ਵਿੱਚ ਘੁੰਮ ਰਹੀ ਹੈ ਸਰ ਧਾਰਨੀ ਸਾਹਿਬ ਪੰਜਾਬ ਦੇ ਕਿੰਨੇ ਮੁੰਡੇ ਗਾਇਬ ਹੈ ਇਸ ਬਾਰੇ ਅਕਾਲੀ ਦਲ ਨੂੰ ਜਾਣਕਾਰੀ ਹੈ ਜਾਂ ਨਹੀਂ ਗਾਇਬ ਹੈ ਨਹੀਂ ਨਹੀਂ ਬਿਲਕੁਲ ਗਾਇਬ ਹੈ ਜੀ ਇਹ ਤਾਂ ਕਿੰਨੇ ਦਿਨ ਪਹਿਲਾਂ ਜਦੋਂ ਐਫ ਆਈ ਆਰ ਕਰੀਆਂ ਉਹਨਾਂ ਨੇ ਉਸ ਟਾਈਮ ਉਹਨਾਂ ਨੇ ਕਲੀਅਰ ਕਰਤਾ ਕਿ 300 ਦੇ ਕਰੀਬ ਜਿਹੜੇ ਬੰਦੇ ਹੈਗੇ ਆ ਉਹਨਾਂ ਨੂੰ ਉਹਨਾਂ ਨੇ ਅਰੈਸਟ ਪਾ ਲਈ ਹੈਗੀ ਹੈ ਪਰ ਸਭ ਤੋਂ ਵੱਡੀ ਮਾੜੀ ਗੱਲ ਇਹ ਹੈਗੀ ਹੈ ਕਿ ਡੈਮੋਕਰੇਸੀ ਦੇ ਵਿੱਚ ਲਾਅ ਦੇ ਮੁਤਾਬਕ ਸੁਪਰੀਮ ਕੋਰਟ ਆਫ ਇੰਡੀਆ ਦੀਆਂ ਗਾਈਡਲਾਈਨਸ ਦੇ ਮੁਤਾਬਕ ਜੇ ਕਿਸੇ ਨੂੰ ਅਰੈਸਟ ਕਰਦੇ ਹੈਗੇ ਆ ਤੁਸੀਂ ਕਿਸੇ ਵੀ ਕੇਸ ਦੇ ਵਿੱਚ ਅਰੈਸਟ ਕਰਦੇ ਆ ਤਾਂ ਉਹਦੇ ਜਿਹੜਾ ਹੈਗਾ ਨੀਅਰ ਐਂਡ ਡੀਅਰ ਨੂੰ ਜਿਹੜਾ ਹੈਗਾ ਤੁਸੀਂ ਇਨਫੋਰਮ ਕਰਨਾ ਹੁੰਦਾ ਤੇ ਉਹਨੂੰ ਜਿਹੜਾ ਹੈਗਾ ਟੈਲੀਫੋਨਿਕਲੀ ਜਾਂ ਮੈਸੇਜ ਕਰਕੇ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਇਨਫੋਰਮ ਕਰਨਾ ਇਹ ਲਾਅ ਦੀ ਰਿਕੁਆਇਰਮੈਂਟ ਹੈਗੀ ਹੈ ਪਰ ਸਵਾਲ ਇਹ ਹੈਗਾ ਕਿ ਅੱਜ ਹਿੰਦੁਸਤਾਨ ਦੇ ਵਿੱਚ ਉਹ ਡੈਮੋਕਰੇਸੀ ਜਾਂ ਉਹ ਨਿਆਂਪਾਲਿਕਾ ਹੈ ਕਿੱਥੇ ਉਹ ਕਾਰਜਪਾਲਿਕਾ ਹੈ ਕਿੱਥੇ ਧੱਜੀਆਂ ਅੜਾਈਆਂ ਜਾ ਰਹੀਆਂ ਹੈਗੀਆਂ ਕਾਨੂੰਨ ਦੀਆਂ ਔਰ ਧੱਜੀਆਂ ਅੜਾ ਅੜਾ ਕੇ ਲੋਕਾਂ ਦੇ ਨਾਲ ਜਿਹੜਾ ਹੈਗਾ ਉਹੀ ਐਮਰਜੈਂਸੀ ਵਰਗੇ ਹਾਲਾਤ ਪੈਦਾ ਕੀਤੇ ਗਏ ਹੈਗੇ ਆ ਤੁਸੀਂ ਰਾਤ ਦਾ ਦੇਖੋ ਮੀਡੀਆ ਦਿਖਾ ਰਿਹਾ ਸੀ ਜਿਹੜਾ ਗੋਡੀ ਮੀਡੀਆ ਦਿਖਾ ਰਿਹਾ ਸੀ ਮੇਰਾ ਖਿਆਲ ਤੁਹਾਡੇ ਮੀਡੀਆ ਨੂੰ ਨੇੜੇ ਨਹੀਂ ਜਾਣ ਦਿੱਤਾ ਹੋਊਗਾ ਔਰ ਮੀਡੀਆ ਕੀ ਦਿਖਾ ਰਿਹਾ ਹੈਗਾ ਇੰਨੀ ਜਿਹੜੀ ਹੈਗੀ ਆ ਪੁਲਿਸ ਆ ਗਈ ਇੱਕ ਦਹਿਸ਼ਤ ਫੈਲਾਉਣ ਦਾ ਜਿਹੜਾ ਹੈਗਾ ਕੰਮ ਕਰਿਆ ਜਾ ਰਿਹਾ ਸੀ ਔਰ ਨਾਲ ਦੀ ਨਾਲ ਇਹ ਦਿਖਾ ਰਹੇ ਸੀ ਕਿ ਟੈਂਚ ਪੱਟੇ ਜਾ ਰਹੇ ਹੈਗੇ ਆ ਕੁਛ ਕਰਿਆ ਜਾ ਰਿਹਾ ਸੋ ਮੇਰੀ ਇਸ ਗੱਲ ਤੇ ਬਿਲਕੁਲ ਕਲੀਅਰ ਹੈਗੀ ਅੱਜ ਦਾ ਇੰਸੀਡੈਂਟ ਜੇ ਲਾਲ ਕਿਲੇ ਤੇ ਕੋਈ ਘਟਨਾ ਹੋਈ ਹੈ ਤਾਂ ਉਸ ਨੂੰ ਜਿਹੜੀ ਹੈਗੀ ਆ ਧਾਰਮਿਕ ਰੰਗਤ ਦਿੱਤੀ ਜਾਂਦੀ ਹੈਗੀ ਆ ਜੇ ਅੱਜ ਬੀਜੇਪੀ ਦੇ ਆਰ ਐਸ ਐਸ ਦੇ ਗੁੰਡੇ ਜਾ ਕੇ ਜਿਹੜਾ ਹੈਗਾ ਸਿੰਘੂ ਬਾਰਡ ਉੱਤੇ ਜਾ ਕੇ ਅਟੈਕ ਕਰਦੇ ਹੈਗੇ ਆ ਪੁਲਿਸ ਉਹਨਾਂ ਦੀ ਮਦਦ ਕਰਦੀ ਔਰ ਖੜੀ ਦੇਖ ਰਹੀ ਹੈਗੀ ਆ ਤਾਂ ਕੋਈ ਧਾਰਮਿਕ ਰੰਗਤ ਨਹੀਂ ਕੋਈ ਪੋਲੀਟੀਕਲ ਰੰਗਤ ਨਹੀਂ ਔਰ ਜਿਹੜਾ ਹੈਗਾ ਇਸ ਅੰਦੋਲਨ ਨੂੰ ਖਤਮ ਕਰਨ ਵਾਸਤੇ ਕਿਸ ਕਿਸ ਤਰ੍ਹਾਂ ਦੇ ਹੱਥ ਕੰਡੇ ਫੈਲਾਏ ਜਾ ਰਹੇ ਹੈਗੇ ਆ ਇਹ ਸਭ ਦੇ ਸਾਹਮਣੇ ਹੈਗਾ ਠੀਕ ਹੈ ਮੈਂ ਛੋਟਾ ਬ੍ਰੇਕ ਲੈ ਲਵਾਂ ਧਾਰਨੀ ਸਾਹਿਬ ਵਾਪਸ ਆਊਂਗਾ ਇਸ ਡਿਬੇਟ ਦੇ ਵਿੱਚ ਬੀਜੇਪੀ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਕਿਉਂਕਿ ਬੀਜੇਪੀ ਨਗਰ ਕੌਂਸਲ ਚੋਣਾਂ ਨਗਰ ਨਿਗਮ ਚੋਣਾਂ ਜਿਹੜੀਆਂ ਉਹ ਕਹਿੰਦੇ ਅਸੀਂ ਉਹਦੀ ਤਿਆਰੀ ਕਰਨੀ ਹੈਗੀ ਹੈ ਉਹਨਾਂ ਲਈ ਚੋਣਾਂ ਜ਼ਰੂਰੀ ਹੈ ਇੱਥੇ ਜਿਹੜੇ ਕਿਸਾਨ ਬੈਠੇ ਉਹ ਕਹਿੰਦੇ ਸਾਡੀ ਢਿੱਡ ਜ਼ਰੂਰੀ ਹੈ ਸੱਤਾ ਨੂੰ ਚਾਹੀਦਾ ਕੀ ਹੈ ਸਿਆਸਤ ਨੂੰ ਕੀ ਚਾਹੀਦਾ ਇਹ ਸਾਰੇ ਸਵਾਲ ਹੈ ਇਸੇ ਕਰਕੇ ਸਰਕਾਰ ਫਸੀ ਹੋਈ ਹੈ ਕਿਸਾਨ ਕਹਿੰਦੇ ਆ ਅਫਵਾਹਾਂ ਫੈਲਾਈਆਂ ਜਾ ਰਹੀਆਂ ਮੀਡੀਆ ਵੀ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਨਹੀਂ ਸਮਝਦਾ ਪਿਆ ਕਿਹੜਾ ਮੀਡੀਆ ਨਹੀਂ ਸਮਝਦਾ ਪਿਆ ਉਹਨਾਂ 'ਤੇ ਵਾਰ ਵਾਰ ਸਵਾਲ ਹੋ ਰਹੇ ਆ ਪੁਲਿਸ ਉੱਥੇ ਕੀ ਕਰ ਰਹੀ ਹੈ ਪੁਲਿਸ ਵੀ ਮੂਕ ਦਰਸ਼ਕ ਬਣ ਕੇ ਉੱਥੇ ਬੈਠੀ ਹੈ ਅਤੇ ਪੁਲਿਸ ਦੇ ਸਾਹਮਣੇ ਪੱਥਰਬਾਜ਼ੀ ਹੋ ਰਹੀ ਸੀ ਤਸਵੀਰਾਂ ਸਾਡੇ ਕੋਲ ਨੇ ਉਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਵੀ ਰਹੇ ਹੋ ਅਤੇ ਜਦੋਂ ਪੁਲਿਸ ਮੂਕ ਦਰਸ਼ਕ ਬਣੇ ਇਹਦਾ ਮਤਲਬ ਉਹ ਅੰਦੋਲਨ 'ਚ ਹਿੰਸਾ 'ਚ ਆਉਂਦੇ ਆ ਜਿਨ੍ਹਾਂ ਲਈ ਵਾਇਲੈਂਸ ਵਿਕਟਰੀ ਹੋਵੇ ਫਿਰ ਉਹਨਾਂ 'ਤੇ ਸਵਾਲ ਹੋਣੇ ਲਾਜ਼ਮੀ ਆ ਵਾਪਸ ਆ ਰਿਹਾ
ਤੁਸੀਂ ਦਿੱਲੀ ਦੇ ਬਾਰਡਰਾਂ ਨੂੰ ਖਾਲੀ ਕਰਾਉਣ ਦੇ ਐਲਾਨ ਵਿੱਚ ਕਿਹੜਾ ਪੋਲੀਟੀਕਲ ਪਲਾਨ ਹੈ? ਅਰਜੀ ਗੁਦਾਰਾ ਸਾਹਿਬ, ਬਹੁਤ ਸੰਖੇਪ ਵਿੱਚ ਮੈਨੂੰ ਤੁਸੀਂ ਜਵਾਬ ਦੇ ਦਿਓ ਇੱਕ ਕਿਰਪਾ ਕਰਕੇ। ਗੁਦਾਰਾ ਸਾਹਿਬ, ਜਿਸ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ, ਉੱਥੇ ਰਾਜਵਾਲ ਹਰੀਫ ਸਟੇਜ 'ਤੇ ਖੜ ਕੇ ਕਹਿੰਦੇ ਆ ਕਿ ਤੁਸੀਂ ਪ੍ਰਵੋਕ ਨਹੀਂ ਹੋਣਾ ਗਾ ਜੇ ਤੁਹਾਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਕਰਦੇ, ਇਸ ਵਕਤ ਸਵਾਲ ਇੱਕੋ ਹੀ ਹੈ, ਪੇਸ਼ੈਂਸ ਜਿਹੜਾ ਜ਼ਿਆਦਾ ਰੱਖ ਗਿਆ ਉਹ ਇਸ ਅੰਦੋਲਨ ਨੂੰ ਜਿੱਤ ਵੀ ਸਕਦਾ ਅਤੇ ਹਾਰ ਵੀ ਸਕਦਾ? ਦੋ ਸਵਾਲ ਹੈ, ਪੇਸ਼ੈਂਸ ਜੇ ਸਰਕਾਰ ਰੱਖਦੀ ਹੈ, ਸਰਕਾਰ ਕਹਿੰਦੀ ਅਸੀਂ 2 ਮਹੀਨੇ ਰੱਖੀ ਹੈ, ਹੁਣ ਕਿਸਾਨਾਂ ਦੀ ਪੇਸ਼ੈਂਸ ਚੈੱਕ ਹੋ ਰਹੀ ਹੈ, ਕਿਸਾਨ ਇਸ ਪੇਸ਼ੈਂਸ ਵਿੱਚ ਪਾਸ ਕਿਵੇਂ ਹੋਣਗੇ? ਜਿਹੜੀ ਲੀਡਰਸ਼ਿਪ ਹੈ ਕਿਸਾਨ ਅੰਦੋਲਨ ਦੀ, ਸੰਯੁਕਤ ਕਿਸਾਨ ਮੋਰਚਾ ਦੀ ਲੀਡਰਸ਼ਿਪ, ਉਹ ਬਿਲਕੁਲ ਕਲੀਅਰ ਹੈ। ਉਹਨਾਂ ਨੇ ਬਾਰ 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 ਕਿਹਾ ਅਸੀਂ ਪੀਸਫੁੱਲ ਅੰਦੋਲਨ ਚਲਾ ਰਹੇ ਹਾਂ। ਲੋਕਾਂ ਨੇ ਜਦੋਂ ਗਏ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਸੀ, ਉਦੋਂ ਹੀ ਕਿਹਾ ਕਿ ਅਸੀਂ 6 ਮਹੀਨੇ ਦੀ ਤਿਆਰੀ ਕਰਕੇ ਆਏ ਹਾਂ। ਉੱਥੇ ਸਟੇਜ ਤੋਂ ਵੀ ਕਿਸਾਨ ਲੀਡਰਸ ਨੇ ਬਾਰ ਬਾਰ ਇਹ ਕਿਹਾ ਕਿ ਇਸ ਤੋਂ ਪਹਿਲਾਂ ਵੀ ਦੇਸ਼ ਦੇ ਵਿੱਚ ਜਦੋਂ ਅੰਦੋਲਨ ਚੱਲਿਆ, ਸਰਦਾਰ ਅਜੀਤ ਸਿੰਘ ਦੀ ਜ਼ਿਕਰ ਕਰਕੇ ਕਿ 9 ਮਹੀਨੇ ਲੰਬਾ ਅੰਦੋਲਨ ਚੱਲਿਆ ਸੀ, ਉਹਦੀ ਗੱਲ ਬਾਰ ਬਾਰ ਕਹੀ ਜਾਂਦੀ ਹੈ। ਉਸੇ ਗੱਲ ਦੀ ਤਿਆਰੀ ਹੈ, ਉਹ ਸਿਰਫ ਕਹੀ ਨਹੀਂ ਜਾਂਦੀ, ਉਹੀ ਵਿਚਾਰ ਹੈ। ਅਤੇ ਅਸਲ 'ਚ ਜਿਹੜਾ ਲੰਬਾ ਕੰਸਿਸਟੈਂਟ ਚੱਲਣ ਦਾ ਜਿਹੜਾ ਮਾਦਾ ਹੈ, ਉਹ ਕਿਸਾਨਾਂ ਕੋਲ ਹੈਗਾ। ਕਿਸਾਨ ਡਟੇ ਨੇ, ਲੜ ਰਹੇ ਨੇ। 2 ਮਹੀਨੇ ਬਾਅਦ ਸਰਕਾਰ ਨੇ ਪਹਿਲਾਂ ਵੀ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਕਦੇ ਗੱਲਬਾਤ ਟੁੱਟਣ ਦੇ ਆਰੋਪ ਲਾਏ, ਕਦੇ ਖਾਲਿਸਤਾਨੀ ਆਤੰਕਵਾਦੀ ਮਾਓਇਸਟ ਹੋਣ ਦੇ ਆਰੋਪ ਲਾਏ, ਕਦੇ ਕਿਸੇ ਤਰ੍ਹਾਂ ਦੇ ਸਾਰੇ ਪ੍ਰਯਾਸ ਲਗਾਤਾਰ ਸਰਕਾਰ ਕਰ ਰਹੀ ਸੀ। ਇਸ ਕਰਕੇ ਸਰਕਾਰ ਨੇ ਪੇਸ਼ੈਂਸ ਰੱਖਿਆ, ਇਹ ਗੱਲ ਨਹੀਂ ਗੀ। 26 ਜਨਵਰੀ ਨੂੰ ਸਰਕਾਰ ਨੇ ਬਿਲਕੁਲ ਪਲੈਨਿੰਗ ਕਰਕੇ ਉਹ ਦਿਨ ਆ ਕੇ ਪੂਰੀ ਜਿਹਨੂੰ ਗੋਦੀ ਮੀਡੀਆ ਕਹਿੰਦੇ ਨੇ ਉਹਦਾ ਸਹਿਯੋਗ ਲੈ ਕੇ ਅਤੇ ਇਸ ਤਰ੍ਹਾਂ ਦੀ ਤਿਆਰੀ ਕੀਤੀ ਕਿ ਜਾ ਕੇ ਕਿਸਾਨ ਅੰਦੋਲਨ ਨੂੰ ਬਦਨਾਮ ਕੀਤਾ ਜਾ ਸਕੇ। ਕਿਸਾਨਾਂ ਨੇ ਉਹਦਾ ਮੁਕਾਬਲਾ ਕੀਤਾ, ਕਿਸਾਨ ਡਟੇ। ਫਿਰ ਕੱਲ੍ਹ ਗਾਜ਼ੀਪੁਰ ਦੇ ਵਿੱਚ ਜਿਸ ਤਰ੍ਹਾਂ ਪੂਰਾ ਦਾ ਪੂਰਾ ਮੀਡੀਆ, ਨੈਸ਼ਨਲ ਮੀਡੀਆ ਜਿਸ ਤਰ੍ਹਾਂ ਉੱਥੇ ਪਹੁੰਚਿਆ ਹੋਇਆ ਸੀ ਐਡਵਾਂਸ 'ਚ, ਅਤੇ ਉੱਥੇ ਇਸ ਕਰਕੇ ਗਿਆ ਸੀ ਕਿ ਉਹਨਾਂ ਨੂੰ ਜਦੋਂ ਉਠਾ ਦਿੱਤਾ ਜਾਏਗਾ ਲੋਕ ਡਰ ਕੇ ਚਲੇ ਜਾਣਗੇ ਅਤੇ ਫਿਰ ਇੱਕਦਮ ਫੈਲਾਇਆ ਜਾਵੇ ਕਿ ਅੰਦੋਲਨ ਖਤਮ ਹੋ ਗਿਆ। ਉੱਥੋਂ ਦੇ ਲੋਕਾਂ ਨੇ ਸਰ ਸਵਾਲ ਪੁਲਿਸ 'ਤੇ ਵੀ ਉੱਠ ਰਿਹਾ। ਗੁਰਦਾਰ ਸਾਹਿਬ, ਅੱਜ ਅਸੀਂ ਉੱਥੇ ਦੇਖਿਆ ਪੱਥਰ ਹੈ ਜਿਹੜੇ ਪੁਲਿਸ ਦੇ ਸਾਹਮਣੇ, ਉਹ ਪੱਥਰਬਾਜ਼ੀ ਕਰ ਰਹੇ ਸੀਗੇ, ਪੁਲਿਸ ਉੱਥੇ ਖੜੀ ਸੀ। ਸਰ ਪੁਲਿਸ ਦੇ ਸਾਹਮਣੇ ਉਹ ਨਹੀਂ ਕਰ ਰਹੇ ਸੀ, ਪੁਲਿਸ ਨੇ ਤਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਸੀ। ਪੁਲਿਸ ਲੈ ਕੇ ਆਈ ਸੀ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਬਿਲਕੁਲ, ਪੁਲਿਸ ਨੇ ਦੇਖੋ ਲੈ ਕੇ, ਕੋਈ ਉਹਨਾਂ ਨੇ ਅੱਗੇ ਲੱਗ ਕੇ ਨਹੀਂ ਵੀ ਆਏ ਹੋਣੇ, ਪਰ ਲੈ ਕੇ ਆਉਣ ਦਾ ਮਤਲਬ ਇਹ ਹੁੰਦਾ ਹੈ ਜੇ 2 ਮਹੀਨੇ ਦੇ ਵਿੱਚ, ਇਹ ਜਿਹੜੀ ਲੋਕਲ ਲੋਕਾਂ ਦੀ ਗੱਲ ਹੁੰਦੀ ਹੈ ਨਾ, ਲੋਕਾਂ ਦੇ ਇਤਰਾਜ਼ ਹੋ ਸਕਦੇ ਨੇ, ਕੌਣ ਕਹਿੰਦਾ? ਲੋਕਾਂ ਦੇ ਰੋਜ਼ਗਾਰ ਰੁਕ ਜਾਂਦੇ ਨੇ, ਘਰ ਬਾਰ ਆਉਣਾ ਜਾਣਾ ਰੁਕ ਜਾਂਦਾ, ਇਹ ਗੱਲ ਵਾਜਿਬ ਹੈ। ਪਰ ਉੱਥੇ ਲੋਕ ਇਹ 2 ਰਿਐਕਸ਼ਨ ਕਰ ਸਕਦੇ ਸੀ ਜਿਹੜੇ ਪਹਿਲੇ 5-6 ਦਿਨਾਂ 'ਚ ਹੋ ਜਾਣੇ ਚਾਹੀਦੇ ਸੀ। ਇੱਕ ਹੋ ਸਕਦਾ ਸੀ ਕਿ ਲੋਕ ਰਿਐਕਟ ਕਰਦੇ ਵੀ ਸਾਡੀ ਜ਼ਿੰਦਗੀ ਤਬਾਹ ਹੋ ਰਹੀ ਹੈ, ਅਸੀਂ ਤੰਗ ਹੋ ਗਏ ਹਾਂ। ਦੂਜਾ ਇਹ ਹੋ ਸਕਦਾ ਸੀ ਕਿ ਲੋਕ ਕਹਿੰਦੇ ਨਹੀਂ, ਇਹ ਸੱਚੀ ਲੜਾਈ ਹੈ, ਨਿਆਂ ਦੀ ਲੜਾਈ ਹੈ, ਖੇਤੀ ਕਿਸਾਨੀ ਬਚਾਉਣ ਦੀ ਲੜਾਈ, ਅਸੀਂ ਨਾਲ ਖੜੇ ਹਾਂ। ਕਿਸਾਨਾਂ ਨੇ, ਲੋਕਲ ਲੋਕਾਂ ਨੇ ਕਿਹਾ ਅਸੀਂ ਨਾਲ ਖੜੇ ਹਾਂ। ਇਹ 2 ਮਹੀਨੇ ਤੋਂ ਸਾਬਿਤ ਹੋ ਚੁੱਕਿਆ, ਹੁਣ ਲੋਕਲ ਲੋਕ ਕਿੱਥੋਂ ਆ ਗਏ? ਹੁਣ ਸਰਕਾਰ, ਜਿਵੇਂ ਤੁਹਾਨੂੰ ਯਾਦ ਆਇਆ, 1 ਸਾਲ ਪਹਿਲਾਂ ਜਿਹੜੀ ਦਿੱਲੀ ਦੇ ਵਿੱਚ ਕੀਤੀ ਸੀ, ਉਸੇ ਤਰ੍ਹਾਂ ਉਹਨਾਂ ਨੂੰ ਆਣ ਲਿਆਇਆ ਜਾਂਦਾ, ਤਿਆਰ ਕੀਤਾ ਜਾਂਦਾ ਬੀਜੇਪੀ ਲੀਡਰ ਰਾਹੀਂ। ਪੁਲਿਸ ਨੇ, ਕੇਪੀ ਜੀ ਤੁਸੀਂ ਵੇਖੋ, ਪੁਲਿਸ ਨੇ ਪੰਡਾਲ ਤੱਕ ਆਉਣ ਦੀ ਇਜਾਜ਼ਤ ਕਿਵੇਂ ਦਿੱਤੀ? ਕਿੰਨੇ ਬੰਦੇ ਸੀ, ਕਿਵੇਂ ਦਿੱਤੀ, ਕਿਉਂ ਨਹੀਂ ਪੁਲਿਸ ਨੇ ਉਹਨਾਂ ਨੂੰ ਰੋਕਿਆ? ਇਹ ਤਾਂ ਸਰੇਆਮ ਗੱਲ ਹੈ, ਜਦੋਂ ਤੁਸੀਂ ਪੁਲਿਸ ਇੰਨੀ ਛੂਟ ਦਿੰਦੀ ਹੈ ਤੇ ਫਿਰ ਬੰਦਾ ਪੱਥਰ ਨਾ ਮਾਰੇਗਾ, ਕੁਝ ਹੋਰ ਨਹੀਂ ਕਰੇਗਾ, ਸਾਰਾ ਕੁਝ ਹੀ ਕਰੇਗਾ। ਧਾਰਨੀ ਸਾਹਿਬ, ਇੱਕ ਸਵਾਲ ਦਾ ਜਵਾਬ ਦੇ ਦਿਓ ਧਾਰਨੀ ਸਾਹਿਬ। ਵੈਸੇ ਪਿੱਛੇ ਜਾਣਾ ਨਹੀਂ ਚਾਹੀਦਾ, ਪਰ ਪਿੱਛੇ ਜਾਣ ਵਾਲਾ ਇਹ ਸਵਾਲ ਆ ਗਿਆ। ਗੁਦਾਰਾ ਸਾਹਿਬ ਕਹਿ ਰਹੇ ਆ, ਇਸ ਤੋਂ ਪਹਿਲਾਂ ਜਿਹੜਾ ਦਿੱਲੀ ਵਿੱਚ ਮਾਹੌਲ ਬਣਾਇਆ ਗਿਆ ਸੀ ਉਹ ਇਸ ਤਰੀਕੇ ਬਣਾਇਆ ਗਿਆ ਸੀਗਾ, ਉਦੋਂ ਤੁਸੀਂ ਸਰ ਬੀਜੇਪੀ ਦੇ ਨਾਲ ਸੀ ਧਾਰਨੀ ਸਾਹਿਬ, ਤੁਸੀਂ ਇਸ ਬਿਆਨ ਦੇ ਨਾਲ ਇਤਫਾਕ ਰੱਖਦੇ ਹੋ ਮਿਸਟਰ ਗੁਦਾਰਾ ਨੇ ਜੋ ਕਿਹਾ? ਬੀਜੇਪੀ ਇਸ ਤਰੀਕੇ ਨਾਲ ਕੰਮ ਕਰਦੀ ਹੈ ਜੋ ਮਿਸਟਰ ਗੁਦਾਰਾ ਕਹਿ ਰਹੇ ਆ? ਮੈਂ ਤੁਹਾਡਾ ਸਵਾਲ ਸਮਝਿਆ ਨਹੀਂ ਕੇਪੀ ਜੀ, ਮੈਨੂੰ ਬਿਲਕੁਲ ਕਲੀਅਰ ਗੱਲ। ਕੋਈ ਗੱਲ ਨਹੀਂ ਸਰ, ਦੁਬਾਰਾ ਪੁੱਛ ਲੈਣਾ ਸਰ, ਦੁਬਾਰਾ ਪੁੱਛ ਲੈਣਾ, ਇਹ ਸਵਾਲ ਨਾ ਸਮਝ ਵਾਲਾ ਹੀ ਸੀਗਾ। ਧਾਰਨੀ ਸਾਹਿਬ, ਸਵਾਲ ਇਹ ਸੀਗਾ, ਗੁਦਾਰਾ ਸਾਹਿਬ ਕਹਿ ਰਹੇ ਆ ਕਿ ਦਿੱਲੀ ਵਿੱਚ ਇਸ ਤੋਂ ਪਹਿਲਾਂ ਜਦੋਂ ਇਹ ਸਾਰਾ ਮਾਹੌਲ ਖਰਾਬ ਕੀਤਾ ਗਿਆ ਸੀ, ਉਦੋਂ ਵੀ ਇਹੋ ਜਿਹਾ ਪਲਾਨ ਤਿਆਰ ਕੀਤਾ ਗਿਆ ਸੀਗਾ, ਉਦੋਂ ਤੁਸੀਂ ਬੀਜੇਪੀ ਦੇ ਨਾਲ ਸੀਗੇ ਧਾਰਨੀ ਸਾਹਿਬ। ਸਰ ਬੀਜੇਪੀ ਇਸ ਤਰੀਕੇ ਨਾਲ ਕੰਮ ਕਰਦੀ ਹੈ ਜਿਵੇਂ ਗੁਦਾਰਾ ਸਾਹਿਬ ਕਹਿ ਰਹੇ ਆ? ਚੱਲ ਸਰ, ਹੁਣ ਦੱਸ ਦੋ ਨਾ, ਹੁਣ ਪਤਾ ਲੱਗ ਗਿਆ ਨਾ ਸਰ, ਹੁਣ ਪਤਾ ਲੱਗ ਗਿਆ, ਕਪਿਲ ਮਿਸ਼ਰਾ ਨਾਮ ਲੈ ਦਿੰਦਾ, ਹੋਰ ਦੱਸੋ। ਮੋਦੀ ਸਾਹਿਬ ਵਰਗੇ ਜਿਹੜੇ ਹੈਗੇ ਡਿਕਟੇਟਰ, ਉਹ ਕਿਸੇ ਦੀ ਇੱਕ ਦੂਸਰੇ ਦੀ ਸਲਾਹ ਲਿਖ ਕੇ ਕੋਈ ਦੰਗੇ ਕਰਾਉਣ ਵਾਲੀ ਗੱਲ ਕਰਦੇ ਹੋਣਗੇ, ਜਾਂ ਉਹ ਨਾਲ ਦੀਆਂ ਜਿਹੜੀਆਂ ਖੇਤਰੀ ਪਾਰਟੀਆਂ ਹੈਗੀਆਂ, ਭਾਈਵਾਲ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਿਸੇ ਨੂੰ ਪੁੱਛਦੇ ਹੋਣਗੇ? ਜੋ ਹੁਣ ਉਹਨਾਂ ਨੇ ਦੇਖੋ ਡੈਮੋਕ੍ਰੇਸੀ ਦਾ, ਕੌਂਸਟੀਟਿਊਸ਼ਨ ਦਾ, ਜੇ ਤਾਂ ਬੰਗਾਲ ਦੇ ਵਿੱਚ ਇਹ ਨਾਰੇ ਵੱਜਦੇ ਆ ਜੈ ਸੀਆ ਰਾਮ,
ਦਾ ਕੋਈ ਧਾਰਮਿਕ ਰੰਗਤ ਨਹੀਂ। ਜੇ ਉਹ ਜਿਹੜਾ ਹੈਗਾ ਭੂਮੀ ਪੂਜਨ ਕਰ ਰਹੇ ਆ ਪਾਰਲੀਮੈਂਟ ਦੇ ਟਾਈਮ, ਕੋਈ ਧਾਰਮਿਕ ਰੰਗਤ ਨਹੀਂ। ਔਰ ਦੂਸਰੇ ਨੂੰ ਜਦੇ ਉਹ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦੇ ਨਾਲ ਸਾਡਾ ਕੋਈ ਤਲਕ ਨਹੀਂ ਹੈਗਾ, ਕੋਈ ਵਾਸਤਾ ਨਹੀਂ ਹੈਗਾ। ਡੈਮੋਕ੍ਰੇਸੀ ਐਂਡ ਕਾਂਸਟੀਟਿਊਸ਼ਨ ਨਾ ਵੀ ਕੋਈ ਚੀਜ਼ ਇੱਥੇ ਹੈ ਨਹੀਂ, ਔਰ ਹਿੰਦੁਸਤਾਨ ਦੇ ਵਿੱਚ ਇਹ ਚੀਜ਼ਾਂ ਖਤਮ ਹੋ ਚੁੱਕੀਆਂ। ਧਾਰਨੀ ਸਾਹਿਬ ਮਾਫ਼ ਕਰਨਾ, ਜੇ ਤੁਸੀਂ ਲੋਕਾਂ ਨੇ ਉਦੋਂ ਇਹ ਸਵਾਲ ਕੀਤੇ ਹੁੰਦੇ ਤੇ ਅੱਜ ਤੁਹਾਨੂੰ ਇਹ ਸਵਾਲ ਨਾ ਚੁੱਕਣੇ ਪੈਂਦੇ। ਮਾਫ਼ ਕਰਨਾ ਧਾਰਨੀ ਸਾਹਿਬ। ਰਾਣਾ ਮਜੀਦ ਸਰ, ਕੁਐਸਚਨ ਕਰਦੇ ਸੀ ਅਸੀਂ, ਅੱਜ ਵੀ ਕਰਦੇ ਹਾਂ। ਨਹੀਂ ਸਰ, ਉਦੋਂ ਨਹੀਂ ਕਰਦੇ ਸੀ ਨਾ ਸਵਾਲ ਤੁਸੀਂ। ਸਰ ਮੈਂ ਤੁਹਾਨੂੰ ਸਵਾਲ ਕਰਦਾ ਰਿਹਾ ਸਰ, ਤੁਸੀਂ ਨਹੀਂ ਕਰਦੇ ਸੀ ਉਹ ਸਵਾਲ। ਰਾਣਾ ਬਲਜੀਤ ਚੱਲ, ਮੈਂ ਪਹਿਲਾਂ ਵੀ ਸਵਾਲ ਕੀਤਾ ਸੀ, ਰਾਹੁਲ ਗਾਂਧੀ ਬਿਆਨ ਦੇ ਰਹੇ ਆ ਤੇ ਰਾਹੁਲ ਗਾਂਧੀ ਦੇ ਬਿਆਨਾਂ ਤੇ ਉਹ ਸਵਾਲ ਖੜਾ ਕਰਦੇ ਆ ਕਿ ਰਾਹੁਲ ਗਾਂਧੀ ਨੂੰ ਕਿਹੜਾ ਕੁਝ ਪਤਾ। ਰਾਣਾ ਬਲਜੀਤ ਚੱਲ, ਗਾਂਧੀ ਪਰਿਵਾਰ ਇਸ ਪੂਰੇ ਕੰਟੈਕਸਟ ਨੂੰ ਕਿਸ ਤਰੀਕੇ ਹੈਂਡਲ ਕਰ ਪਾ ਰਿਹਾ ਸਰ? ਮੈਂ ਕਾਂਗਰਸ ਸਵਾਲ ਨਹੀਂ ਕਰ ਰਿਹਾ ਸਰ, ਗਾਂਧੀ ਪਰਿਵਾਰ ਦਾ ਸਵਾਲ ਕਰ ਰਿਹਾ। ਦੇਖੋ ਕੇਪੀ ਸਾਹਿਬ, ਪਹਿਲਾਂ ਤਾਂ ਨਾ ਤੁਸੀਂ ਧਾਰਨੀ ਸਾਹਿਬ ਹੋਰਾਂ ਦੀਆਂ ਨਾ ਸਪਾਰਕ ਵਾਲੀਆਂ ਤਾਰਾਂ ਤੇ ਨਾ ਹੱਥ ਲਾ ਦਿਆ ਕਰੋ, ਜਿਨ੍ਹਾਂ ਦਾ ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੁੰਦਾ ਗੱਲ ਦਾ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਇਹ ਪਲੀਜ਼ ਆਪਾਂ ਇੱਦਾਂ ਨਾ ਕਰੀਏ। ਪੰਜਾਬ ਦੇ ਤੋਂ ਕਹਿਣ ਦਾ ਮਤਲਬ ਆ ਤੁਸੀਂ ਇਹਨਾਂ ਨੂੰ ਨਾ ਛੇੜਿਆ ਕਰੋ, ਇਹਨਾਂ ਦਾ ਸਾਰੇ ਪੰਜਾਬ ਨੂੰ ਪਤਾ ਕਿਵੇਂ ਹੈ ਕਿਵੇਂ ਨਹੀਂ। ਜਿੱਥੋਂ ਤੱਕ ਰਾਹੁਲ ਗਾਂਧੀ ਜੀ ਨੇ ਇਹਨਾਂ ਬਿੱਲਾਂ ਦੇ ਵਿਰੋਧ ਵਿੱਚ ਪਹਿਲਾਂ ਵੀ ਪਾਰਲੀਮੈਂਟ ਦੇ ਵਿੱਚ ਇੱਕ ਵਾਰੀ ਗੱਲ ਕੀਤੀ ਸੀ, ਉਸ ਵੇਲੇ ਸਾਰੇ ਲੋਕ ਹੱਸਦੇ ਸੀ ਉਹਨਾਂ ਦੇ, ਜਿਹੜਾ ਉਹਨਾਂ ਨੂੰ ਇੱਕ ਟਿਪੀਕਲੀ ਆਪਾਂ ਕਹਿੰਦੇ ਹਾਂ ਟ੍ਰੋਲਿੰਗ ਦੇ ਵਿੱਚ ਜਿੰਨੀ ਜਿਹਦੀ ਮੱਤ ਹੁੰਦੀ ਉਹਨੀ ਗੱਲ ਕਰ ਲੈਂਦਾ। ਉਦੋਂ ਕਹਿੰਦੇ ਸੀ ਜੀ ਆ ਪੱਪੂ ਕਿਆ ਬੋਲ ਰਿਹਾ ਹੈ, ਕਿਆ ਬੋਲ ਰਿਹਾ। ਉਸ ਤੋਂ ਬਾਅਦ ਜਦੋਂ ਉਸ ਚੀਜ਼ ਦੇ ਨਤੀਜੇ ਆਉਣ ਲੱਗ ਗਏ, ਗਾਂਧੀ ਪਰਿਵਾਰ ਸ਼ੁਰੂ ਤੋਂ ਇਸ ਗੱਲ ਦੇ ਇਹਨਾਂ ਬਿੱਲਾਂ ਦੇ ਵਿਰੁੱਧ ਦੇ ਵਿੱਚ ਤੇ ਕਿਸਾਨਾਂ ਦੇ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਗਵਰਨਮੈਂਟ ਨੂੰ ਸ਼ੁਰੂ ਤੋਂ ਹਦਾਇਤਾਂ ਦਿੱਤੀਆਂ ਸੀਗੀਆਂ ਇਸੇ ਗੱਲ ਦੀਆਂ ਕਿ ਜੇ ਕਿਸਾਨ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਪ੍ਰੋਟੈਸਟ ਕਰਨ ਦਿਓ, ਉਹਨਾਂ ਦਾ ਕੋਈ ਉਸ ਚੀਜ਼ ਦੇ ਵਿੱਚ। ਉਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਸਾਥ ਵੀ ਦਿੱਤਾ ਤੇ ਹੁਣ ਵੀ ਉਹਨਾਂ ਨੇ ਗੱਲ ਕਰ ਕਲੀਅਰ ਕਰ ਹੀ ਦਿੱਤੀ ਕਿ ਵਨ ਸਾਈਡਡ ਫੈਸਲਾ ਹੋਣਾ ਚਾਹੀਦਾ, ਪੋਲੀਟੀਕਲ ਪਾਰਟੀ ਕੋਈ ਵੀ ਹੈ ਇੱਧਰ ਜਾਓ। ਤਾਂ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਕਿਸਾਨਾਂ ਦੇ ਨਾਲ। ਜੀ ਠੀਕ ਹੈ। ਮਨਜਿੰਦਰ ਭੁੱਲਰ, ਇੱਕ ਮੈਂ ਤੁਹਾਡੇ ਕੋਲ ਲੀਗਲੀ ਇੱਕ ਸਵਾਲ ਜ਼ਰੂਰ ਜਾਣਨਾ ਚਾਹੁੰਦਾ। ਤੁਸੀਂ ਵਕੀਲ ਹੋ, ਗੁਜ਼ਾਰਾ ਸਾਹਿਬ ਵਕੀਲ ਹੈ, ਧਾਰਨੀ ਸਾਹਿਬ ਵਕੀਲ ਹੈ। ਮਨਜਿੰਦਰ ਭੁੱਲਰ, ਜਿਹੜੀ ਵੀਡੀਓ ਫੁਟੇਜ ਸਾਰਾ ਦੇਖ ਰਹੀ ਹੈ ਵੀ ਉੱਥੇ ਜਿਹੜੇ ਇਹ ਬੰਦੇ ਪ੍ਰੋਜੈਕਟ ਕੀਤੇ ਜਾ ਰਹੇ ਆ ਜਾਂ ਡੰਮੀ ਆ ਜਾਂ ਕਿਸੇ ਸੰਗਠਨਾਂ ਦੇ ਖੜੇ ਕਰਕੇ ਲਿਆਉਂਦੇ ਜਾ ਰਹੇ ਆ, ਸਥਾਨਕ ਲੋਕ ਨਹੀਂ ਹੈਗੇ ਕਿ ਉਹਨਾਂ ਦੇ ਵੀਡੀਓਜ਼ ਜਾਂ ਉਹਨਾਂ ਦੇ ਫੋਟੋਜ਼ ਮੈਚ ਕੀਤੇ ਜਾ ਰਹੇ ਆ, ਤੁਹਾਡੀ ਪਾਰਟੀ ਦੇ ਇਸ ਮਾਮਲੇ ਵਿੱਚ ਬਹੁਤ ਮਾਹਰ ਆ ਸਰ ਸੋਸ਼ਲ ਮੀਡੀਆ ਦੀ, ਉਹਨਾਂ ਦੇ ਮੈਚ ਕੀਤੇ ਜਾਂਦੇ ਫੋਟੋਜ਼, ਕੀ ਉਹ ਫੁਟੇਜ ਜਾਂ ਉਹ ਫੋਟੋਜ਼ ਕੋਈ ਕਿਸੇ ਜਾਂਚ ਦਾ ਆਧਾਰ ਬਣ ਸਕਦੀ ਹੈ? ਕੋਈ ਉਹਦੇ ਉਹਨੂੰ ਆਧਾਰ ਬਣਾ ਕੇ ਕੇਸ ਫਾਈਲ ਕਰ ਸਕਦਾ ਸਰ? ਇੱਦਾਂ ਦੀ ਕੋਈ ਚੀਜ਼ ਹੋ ਸਕਦੀ ਹੈ ਜੇ ਇੱਦਾਂ ਦੇ ਲੋਕਾਂ ਨੂੰ ਅਸੀਂ ਬੇਨਕਾਬ ਕਰਨਾ ਹੋਵੇ? ਸੋਸ਼ਲ ਮੀਡੀਆ 'ਤੇ ਤਾਂ ਬਹੁਤ ਚਰਚਾ ਚੱਲਦੀ ਹੈ ਭੁੱਲਰ ਸਾਹਿਬ, ਗਲਤ ਐਵੀਡੈਂਸ ਦੀ ਹੈ। ਆਧਾਰ ਬਣਾ ਕੇ ਕੇਸ ਫਾਈਲ ਕੀਤਾ ਜਾ ਸਕਦਾ ਵੀ ਇੱਦਾਂ ਦੇ ਲੋਕ ਖੜੇ ਕੀਤੇ ਜਾ ਰਹੇ ਅੰਦੋਲਨ ਨੂੰ ਬਦਨਾਮ ਕਰਨ ਦੇ ਲਈ, ਅੰਦੋਲਨ ਵਿੱਚ ਸ਼ਰਾਰਤ ਕਰਨ ਦੇ ਲਈ? ਇੱਕ ਮਿੰਟ ਧਾਰਨੀ ਸਾਹਿਬ, ਇੱਕ ਮਿੰਟ। ਹਾਂਜੀ ਬੋਲੋ ਭੁੱਲਰ ਸਾਹਿਬ ਜੀ। ਜੀ ਤੁਸੀਂ ਨੁਕਤੇ ਦੀ ਗੱਲ ਕਰ ਰਹੇ ਹੋ ਨਾ ਕਿ ਕਾਨੂੰਨੀ ਨੁਕਤਾ ਕੋਈ ਉਠਾਇਆ ਜਾ ਸਕਦਾ? ਬਿਲਕੁਲ। ਹਾਂਜੀ ਬਿਲਕੁਲ। ਉਹਦੇ ਵਾਸਤੇ ਚਾਹੇ ਇਨ ਦਾ ਫਾਰਮ ਆਫ ਹੇਬੀਅਸ ਜਿਹੜੇ ਬੰਦਿਆਂ ਨੂੰ ਇਲੀਗਲ ਕਸਟਡੀ ਚ ਰੱਖਿਆ ਹੋਇਆ, ਚਾਹੇ ਜਿਹੜੇ ਜਿਨ੍ਹਾਂ ਦੇ ਉੱਪਰ ਕੇਸ ਪਲਾਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਂ ਜਿਹੜੇ ਗਲਤ ਅਨਸਰਾਂ ਨੂੰ ਵਾੜ ਕੇ ਜਿਹੜਾ ਹੈਗਾ ਇਸ ਅੰਦੋਲਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਲਈ ਲੀਗਲ ਚਾਰਾਜੋਈ ਤਾਂ ਕਰਨੀ ਬਣਦੀ ਹੈ। ਪਾਰਟੀ ਪੱਧਰ ਤੇ ਵੀ ਕੋਸ਼ਿਸ਼ ਕਰਾਂਗੇ, ਔਰ ਨਿੱਜੀ ਪੱਧਰ ਤੇ ਜਿਹੜਾ ਹੈਗਾ ਇੰਡੀਵਿਜੁਅਲੀ ਸਾਡਾ ਜਿਹੜਾ ਇੱਕ ਗਰੁੱਪ ਆਫ ਸਮ ਐਡਵੋਕੇਟ ਫਰੈਂਡਸ, ਵੀ ਆਰ ਫੋਲੋਇੰਗ ਆਲ ਦਾ ਥਿੰਗਸ। ਔਰ ਉਹਦੇ ਵਾਸਤੇ ਕੱਲ ਦੀ ਮੈਂ ਤੁਹਾਨੂੰ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ। ਪੱਛਮੀ ਵਿਹਾਰ ਥਾਣੇ ਦੇ ਵਿੱਚ ਦੋ ਮੁੰਡੇ ਬੰਨਾ ਵਾਲੀ ਪਿੰਡ ਦੇ ਅਬੋਹਰ ਦੇ ਕੋਲ ਜਿਹੜਾ ਪਿੰਡ ਪੈਂਦਾ ਜੀ, ਇਨਵੈਸਟੀਗੇਟ ਕਰਨ ਵਾਸਤੇ ਕਿ ਇਹਨਾਂ ਦਾ ਪਿਛੋਕੜ ਕਿਵੇਂ ਆ ਜਾਂ ਕਿਸੇ ਕੇਸ ਚ ਇਨਵੋਲਵ ਤਾਂ ਨਹੀਂ। ਦੈਨ ਆਈ ਕਾਲ ਟੂ ਦੋਜ਼ ਅਫੀਸ਼ਲ ਜਿਹੜੇ ਉਹ ਕੋਪਸ ਆਏ ਸੀਗੇ, ਮੈਂ ਕਿਹਾ ਪਹਿਲਾਂ ਵੇਅਰ ਅਬਾਊਟ ਦੱਸੋ, ਜਿਵੇਂ ਧਾਰਨੀ ਸਾਹਿਬ ਨੇ ਪਹਿਲਾਂ ਦੱਸਿਆ ਸੀ ਐਸ ਪਰ ਗਾਈਡਲਾਈਨਸ ਆਫ ਦਾ ਆਨਰੇਬਲ ਸੁਪਰੀਮ ਕੋਰਟ ਔਰ ਐਸ ਪਰ ਦਾ ਸੀਆਰਪੀਸੀ ਜਿਹੜਾ ਹੈਗਾ ਸਾਡਾ ਕ੍ਰਿਮੀਨਲ ਪ੍ਰੋਸੀਜਰ ਕੋਡ, ਉਹਦੇ ਅਕੋਰਡਿੰਗਲੀ ਵੇਅਰ ਅਬਾਊਟ ਦੱਸਣੇ, ਉਹਦੇ ਨੀਅਰ ਐਂਡ ਡੀਅਰ ਨੂੰ ਇਤਲਾਹ ਕਰਨਾ, ਉਹਨੂੰ ਆਪਦੇ ਵਕੀਲ ਨਾਲ ਮਿਲਣ ਦੀ ਇਜਾਜ਼ਤ ਦੇਣਾ, ਇਹ ਕਾਨੂੰਨੀ ਹੱਕ ਹੈ, ਹਕੂਕ ਹੈਗੇ ਆ।
ਤੇ ਉਹਦੇ ਵਾਸਤੇ ਜਿਹੜੀ ਚਾਰ ਔਰ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਹਾਓ ਦਿਸ ਕਸਟਡੀ ਬਿਕਮ ਇਲੀਗਲ ਕਿ ਇਹਨਾਂ ਨੂੰ 24 ਘੰਟੇ ਤੋਂ ਬਾਅਦ ਹੋਗਾ ਚਲੋ ਉਹਨਾਂ ਨੇ ਉਹਨਾਂ ਮੁੰਡਿਆਂ ਨੂੰ ਰਿਲੀਜ਼ ਕਰਤਾ ਦੋਵਾਂ ਨੂੰ ਕਿਉਂਕਿ ਉਹਨਾਂ ਦਾ ਨਾਮ FIR 'ਚ ਨਹੀਂ ਹੈਗਾ ਸੀਗਾ ਸੋ ਇਸ ਤਰ੍ਹਾਂ ਦੀ ਜਿਹੜੀ ਚਾਰਾ ਜੋਈ ਹੈ ਉਹ ਅਸੀਂ ਕੋਸ਼ਿਸ਼ ਕਰ ਪਾਰਟੀ ਪੱਧਰ ਦੇ ਉੱਪਰ ਵੀ ਕੀਤੀ ਜਾਵੇ ਇੱਕ ਮੇਰਾ ਅਖੀਰ ਤੇ ਟੇਕ ਛੋਟਾ ਜਿਹਾ ਹੋਰ ਲੈ ਲਓ ਮੇਰੇ ਅਜ਼ੀਜ਼ ਮਿੱਤਰ ਉਹਨਾਂ ਨੇ ਕਿਹਾ ਕਿ ਗਾਂਧੀ ਪਰਿਵਾਰ ਨੇ ਫਲਾਂ ਕੀਤਾ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਫਲਾਂ ਕੀਤਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ 3 June ਨੂੰ ਸਰਦਾਰਨੀ ਹਰਸਿਮਰ ਕੌਰ ਬਾਦਲ ਵਾਜ ਪਾਰਟ ਆਫ ਦੈਟ ਕੈਬਨਿਟ ਜਿਨ੍ਹਾਂ ਨੇ ਮੀਟਿੰਗ ਕੀਤੀ ਔਰ 5 June ਨੂੰ ਜਦੋਂ ਇਹ ਆਰਡੀਨੈਂਸ ਆਉਂਦੇ ਆ ਔਰ ਉਸ ਤੋਂ ਬਾਅਦ ਲਗਾਤਾਰ 14 September ਤੱਕ 14 September ਨੂੰ ਲੋਕ ਸਭਾ ਦੀ ਸਿਟਿੰਗ ਸੀਗੀ ਟਿਲ 14 September ਅਕਾਲੀ ਦਲ ਵਾਜ ਬੈਕਿੰਗ ਦੀਜ਼ ਆਰਡੀਨੈਂਸਿਸ ਇਹ ਬਹੁਤ ਵਧੀਆ ਇਤਿਹਾਸਕ ਬਿੱਲ ਨੇ ਜਿਵੇਂ ਹੁਣ ਬੀਜੇਪੀ ਕਹਿ ਰਹੀ ਹੈ ਹੁਣ ਤੱਕ ਔਰ ਉਦੋਂ ਤੱਕ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਕਿ ਮੈਂ ਕਿਸੇ ਦਾ ਪ੍ਰੈਸ਼ਰ ਨਹੀਂ ਮੰਨਦਾ ਮੈਂ ਜਿਹੜਾ ਸਪੈਸ਼ਲ ਸਦਨ ਹੈ ਆਪਦੀ ਮਰਜ਼ੀ ਨਾਲ ਬੁਲਾਊਂਗਾ ਆਫਟਰ ਆਲ ਚਲੋ ਦੇਰ ਆਏ ਦਰੁਸਤ ਆਏ ਕਿਸਾਨਾਂ ਦੇ ਔਰ ਲੋਕਾਂ ਦੇ ਆਮ ਜਿਹੜਾ ਅਵਾਮਲ ਦੇ ਪ੍ਰੈਸ਼ਰ ਹੇਠ ਉਹਨਾਂ ਨੇ ਸਪੈਸ਼ਲ ਸਦਨ ਸੱਦਿਆ ਚਾਹੇ ਉਹ ਵੀ ਇੱਕ ਖਾਨਾ ਪੂਰਤੀ ਸੀ ਗੁੰਗਲੋਂ ਤੋਂ ਮਿੱਟੀ ਚਾੜੀ ਗਈ ਪੁੱਲਰ ਸਾਹਿਬ ਪੁੱਲਰ ਸਾਹਿਬ ਪੁੱਲਰ ਸਾਹਿਬ ਮੇਰੇ ਇੱਕ ਸਵਾਲ ਸੁਣ ਲਓਗੇ ਸਰ ਪੁੱਲਰ ਸਾਹਿਬ ਇੱਕ ਜੇ ਤੁਸੀਂ ਇੰਨਾ ਹੀ ਸਰ ਆਪਦੇ ਆਪ ਨੂੰ ਇਸ ਤਰੀਕੇ ਨਾਲ ਪੇਸ਼ ਕਰ ਰਹੇ ਹੋ ਕਿ ਸਿਆਸਤ ਛੱਡ ਕੇ ਹੁਣ ਕਿਸਾਨਾਂ ਦੀ ਗੱਲ ਕੀਤੀ ਜਾਵੇ ਸਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਅਮਰਿੰਦਰ ਸਿੰਘ ਦੀ ਮੀਟਿੰਗ ਕਰਾ ਦਿਓ ਸਰ ਇੱਕ ਉਹ ਵੀ ਸੋਚ ਲੈਣ ਵਿਚਾਰ ਲੈਣ ਕੁਛ ਵੀ ਅਸੀਂ ਕੀ ਕਰ ਸਕਦੇ ਹਾਂ ਕਰ ਸਕਦੇ ਹੋ ਪੁੱਲਰ ਸਾਹਿਬ ਹੁਣ ਮੇਰੀ ਆਵਾਜ਼ ਨਹੀਂ ਪਹੁੰਚਣੀ ਸਰ ਤੁਹਾਡੇ ਤੱਕ ਮੈਨੂੰ ਉਮੀਦ ਹੈ ਮੈਂ ਛੋਟਾ ਬ੍ਰੇਕ ਲੈ ਲਵਾਂ ਬ੍ਰੇਕ ਤੋਂ ਵਾਪਸ ਆਊਂਗਾ ਜਦੋਂ ਸਵਾਲ ਹੈ ਉਹ ਸੱਤਾ ਤੋਂ ਇਹੋ ਜਿਹਾ ਪੁੱਛ ਲਿਆ ਜਾਵੇ ਜਿਹਦਾ ਜਵਾਬ ਦੇਣਾ ਔਖਾ ਹੋ ਜਾਵੇ ਅਤੇ ਉਦੋਂ ਫਿਰ ਆਵਾਜ਼ ਨਹੀਂ ਪਹੁੰਚਦੀ ਪਰ ਆਵਾਜ਼ ਪਹੁੰਚਾਉਣ ਦੇ ਲਈ ਸਾਨੂੰ ਇਹ ਸਮਝਣਾ ਪਵੇਗਾ ਅੰਦੋਲਨ ਦੇ ਵਿੱਚ ਜੇ ਟੀਅਰ ਗੈਸ ਦਾ ਗੋਲਾ ਵੀ ਸਿੱਟਿਆ ਜਾਂਦਾ ਤਾਂ ਉਹਦਾ ਨਿਸ਼ਾਨਾ ਕੀ ਹੋਣਾ ਚਾਹੀਦਾ ਹੈ ਅੰਦੋਲਨ ਕਿੱਥੋਂ ਤੱਕ ਫੈਲਿਆ ਹੋਇਆ ਅੰਦੋਲਨ ਵਿੱਚ ਕੀ ਕੁਛ ਪਿਆ ਹੋਇਆ ਉੱਥੇ ਉਹਨਾਂ ਸਾਰੀਆਂ ਚੀਜ਼ਾਂ ਦੀ ਗਿਣਤੀ ਮਿਣਤੀ ਸਾਰੀਆਂ ਏਜੰਸੀਆਂ ਨੂੰ ਹੁੰਦੀ ਹੈ ਉਸ ਦੇ ਬਾਵਜੂਦ ਜੇ ਸ਼ਰਾਰਤੀ ਅਨਸਰ ਬਹੁਤ ਖਤਰਨਾਕ ਹੋ ਸਕਦਾ ਇਸ ਤੋਂ ਸਾਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ ਵਾਪਸ ਆ ਰਿਹਾ ਦਿੱਲੀ ਦੇ ਬਾਰਡਰਾਂ ਨੂੰ ਖਾਲੀ ਕਰਾਉਣ ਐਲਾਨ ਵਿੱਚ ਕਿਹੜਾ ਪੋਲੀਟੀਕਲ ਪਲਾਨ ਹੈ ਤਾਰਨੀ ਸਾਹਿਬ ਇੱਕ ਮੈਂ ਤੁਹਾਡੇ ਕੋਲ ਸਰ ਹਿਊਮਨ ਐਂਗਲ ਤੋਂ ਸਰ ਸਵਾਲ ਲੈਣਾ ਚਾਹੁੰਦਾ ਤਾਰਨੀ ਸਾਹਿਬ ਤਾਰਨੀ ਸਾਹਿਬ ਜਦੋਂ ਕੋਈ ਐਜੀਟੇਸ਼ਨ ਹੁੰਦਾ ਉਹਦੇ ਬਾਰੇ ਏਜੰਸੀਆਂ ਗਿਣਤੀ ਮਿਣਤੀ ਕਰਦੀਆਂ ਕਿੰਨੇ ਕਿਲੋਮੀਟਰ ਦਾ ਲੰਬਾ ਇਹ ਇਹਦੇ 'ਚ ਕੀ ਸਮਾਨ ਹੈ ਜਿਵੇਂ ਸਿਲੰਡਰ ਪਿਆ ਮਿੱਟੀ ਦਾ ਤੇਲ ਪਿਆ ਡੀਜ਼ਲ ਪਿਆ ਪਲਾਸਟਿਕ ਦੀਆਂ ਸ਼ੀਟਸ ਪਈਆਂ ਟੈਂਟ ਹੈ ਇਹੋ ਜਿਹੇ ਸਾਰੀ ਚੀਜ਼ਾਂ ਦੀ ਉਹ ਇੱਕ ਆਈਡੀਆ ਲਾਉਂਦੇ ਆ ਜੇ ਟੀਅਰ ਗੈਸ ਦਾ ਗੋਲਾ ਵੀ ਛੱਡਿਆ ਜਾਂਦਾ ਤਾਂ ਉਹਦਾ ਵੀ ਪਤਾ ਹੁੰਦਾ ਵੀ ਜੇ ਕਿਤੇ ਡਿੱਗੂਗਾ ਤਾਂ ਨੁਕਸਾਨ ਕਿੰਨਾ ਕਰ ਸਕਦਾ ਇਹ ਕਿਉਂਕਿ ਉਹਨੂੰ ਅਸੀਂ ਹਲਕੇ 'ਚ ਨਹੀਂ ਲੈ ਸਕਦੇ ਟੀਅਰ ਗੈਸ ਦੇ ਗੋਲੇ ਨੂੰ ਤਾਰਨੀ ਸਾਹਿਬ ਤਾਰਨੀ ਸਾਹਿਬ ਤੁਹਾਨੂੰ ਇਉਂ ਲੱਗਦਾ ਵੀ ਸਰਕਾਰ ਇਹੋ ਜਿਹਾ ਪਲਾਨ ਥੋੜ੍ਹੀ ਸੋਚ ਸਕਦੀ ਹੈ ਕਿ ਉੱਥੇ ਲੜਾ ਦਿੱਤਾ ਜਾਵੇ ਹਿੰਸਾ ਹੋ ਜਾਵੇ ਸੋਚ ਸਕਦੀ ਹੈ ਸਰਕਾਰ ਇਹੋ ਜਿਹਾ ਪਲਾਨ ਇੰਨੀ ਉਮਰ ਹੋ ਸਕਦੀ ਹੈ ਸਰਕਾਰ ਤਾਰਨੀ ਸਾਹਿਬ ਬਿਲਕੁਲ ਹੋ ਸਕਦੀ ਹੈ ਜੀ ਰਾਤ ਦਾ ਜਿਹੜਾ ਉਹਨਾਂ ਦੀ ਇੰਨੀ ਪੁਲਿਸ ਦੀ ਜਿਹੜੀ ਤੈਨਾਤੀ ਕਰਨੀ ਔਰ ਆਪਣਾ ਗੋਦੀ ਮੀਡੀਆ ਲਿਆ ਕੇ ਦਿਖਾਉਣਾ ਔਰ ਉੱਥੇ ਜਿਹੜਾ ਹੈਗਾ ਟੋਏ ਪੱਟ ਕੇ ਲੋਕਾਂ ਨੂੰ ਦਿਖਾਉਣਾ ਔਰ ਅੱਜ ਦੀ ਜਿਹੜੀ ਹਿੰਸਾ ਹੈਗੀ ਆ ਉਹ ਆਪਣੇ ਪਾਲਤੂ ਗੁੰਡਿਆਂ ਤੋਂ ਕਰਵਾਉਣੀ ਕੁਛ ਵੀ ਕਰਿਆ ਜਾ ਸਕਦਾ ਹੈ ਜੇ ਗੁਜਰਾਤ ਦੇ ਦੰਗੇ ਕਰਾਏ ਜਾ ਸਕਦੇ ਹੈਗੇ ਆ ਤੇ ਦਿੱਲੀ ਦੇ 84 ਦੇ ਰਾਇਟਸ ਕਰਾਏ ਜਾ ਸਕਦੇ ਹੈਗੇ ਆ ਜੇ ਹਰਮੰਦਰ ਸਾਹਿਬ ਦੇ 84 ਰਾਇਟਸ ਨਹੀਂ ਸੀ ਸਰ 84 ਰਾਇਟਸ ਨਹੀਂ ਸੀ ਸਰ ਤਾਰਨੀ ਸਾਹਿਬ ਕਿਉਂ ਨਹੀਂ ਕੁਛ ਤਾਰਨੀ ਸਾਹਿਬ ਅਕਾਲੀ ਦਲ ਹਮੇਸ਼ਾ ਵਿਰੋਧ ਕਰਦਾ 84 ਰਾਇਟਸ ਨਹੀਂ ਸੀ ਸਰ ਅਕਾਲੀ ਦਲ 84 ਰਾਇਟਸ ਕਹਿਣ ਲੱਗ ਪਏ ਸਰ ਸੌਰੀ ਹੱਥ ਬੰਨ ਕੇ ਸੌਰੀ ਜੀ ਜੋ ਉਹ ਜੈਨੋਸਾਈਡ ਹੋਇਆ ਉਹ ਸਾਰੇ ਦੀ ਜਿਹੜੀ ਹੈਗੀ ਆ ਜੇ ਉਹ ਹੋ ਸਕਦਾ ਤਾਂ ਕਿਉਂ ਨਹੀਂ ਹੋ ਸਕਦਾ ਔਰ ਰਾਣਾ ਗੁਰਜੀਤ ਜੀ ਨੇ ਮੇਰੇ ਥੋੜੀ ਜੀ ਨਾ ਚੂੜੀ ਕਹਿੰਦੇ ਤੇ ਨਾ ਮੈਂ ਗਰਮ ਤਾਰਾਂ ਨੂੰ ਹੱਥ ਲਾਇਆ ਤਾਰਾਂ ਨੂੰ ਹੱਥ ਮੈਂ ਲਾ ਕੇ ਦਿਖਾਉਂਦਾ ਕੇਪੀ ਜੀ ਇੱਕ ਕਿਤਾਬ ਜਿਹੜੀ ਹੈਗੀ ਆ ਨਵੀਂ ਰਿਲੀਜ਼ ਹੋਈ ਹੈਗੀ ਆ GBS ਸਿੱਧੂ ਜਿਹੜੇ ਕਾਂਗਰਸ ਦੇ ਸਰਦਾਰ ਸਵਰਨ ਸਿੰਘ ਡਿਫੈਂਸ ਮਿਨਿਸਟਰ ਸੀ ਉਹਨਾਂ ਦੇ ਸਨ ਇਨ ਲਾ ਵੱਲੋਂ ਉਹਨਾਂ ਨੇ ਲਿਖਿਆ ਹੈਗਾ ਕਿ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਜਿਹੜੀ ਸਾਰੀ ਜਿਹੜਾ ਹੈਗਾ ਇਹ ਘਟਨਾਕ੍ਰਮ ਹੋਇਆ ਹੈਗਾ ਇਹ 1 Akbar ਰੋਡ ਦੇ ਵਿੱਚ ਬੈਠ ਕੇ ਕਿਵੇਂ ਪਲਾਨ ਕੀਤਾ ਗਿਆ ਕਿਵੇਂ ਤਿਆਰ ਕੀਤਾ ਗਿਆ ਅੱਜ ਤੁਸੀਂ ਜਿਹੜਾ ਹੈਗਾ ਇਸ ਇਹਨਾਂ ਦੇ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਕਾਂਗਰਸ ਨੂੰ ਤੁਸੀਂ ਜਿਹੜਾ ਹੈਗਾ ਸਾਫ਼ ਨਹੀਂ ਕਹਿ ਸਕਦੇ ਉਹ ਪੜ੍ਹ ਲੈਣ ਚਹਿਲ ਸਾਹਿਬ ਫੇਰ ਮੇਰੇ ਨਾਲ ਦੁਬਾਰਾ ਗੱਲ ਕਰਦੇ ਕਾਂਗਰਸ ਨੇ ਜਿਹੜਾ ਹੈਗਾ ਕੀ ਕੀਤਾ ਹੈਗਾ ਲੋਕਾਂ ਦਾ ਕਿਵੇਂ ਕਾਣ ਕੀਤਾ ਹੈਗਾ ਲੋਕਾਂ ਦੇ ਅੰਦੋਲਨਾਂ ਨੂੰ ਕਿਵੇਂ ਫੇਲ ਕੀਤਾ ਠੀਕ ਹੈ ਧਾਰਨੀ ਸਾਹਿਬ ਲੋਕਾਂ ਨੂੰ ਕਿਵੇਂ ਤਬਾਹ ਕੀਤਾ ਹੈਗਾ ਮੈਂ ਤੁਹਾਡਾ ਸਵਾਲ ਲੈ ਰਿਹਾ ਰਾਣਾ ਬਲਜੀਤ ਚਹਿਲ ਥੋੜ੍ਹਾ ਜਿਹਾ ਅੱਗੇ ਆ ਜਾਓ ਕਿਰਪਾ ਕਰਕੇ ਰਾਣਾ ਬਲਜੀਤ ਚਹਿਲ ਤੁਹਾਡੇ ਦੇ ਸਵਾਲ ਇਹ ਉੱਠ ਰਿਹਾ ਹੈ ਕਿ ਜਿਵੇਂ ਕਾਂਗਰਸ ਕਰਦੀ ਰਹੀ ਹੈ ਉਵੇਂ ਬੀਜੇਪੀ ਕਰੂਗੀ ਰਾਣਾ ਬਲਜੀਤ ਚਹਿਲ ਗੱਲ ਸੁਣੋ ਕੇਪੀ ਸਾਹਿਬ
ਪਹਿਲੀ ਗੱਲ ਤਾਂ ਹੈ ਮੈਂ ਕਦੇ ਇਸ ਚੀਜ਼ ਦੇ ਵਿੱਚ ਡਿਫੈਂਡ ਕੀਤਾ ਹੀ ਨਹੀਂ ਕਾਂਗਰਸ ਨੂੰ ਜਿਹੜਾ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਦੈਟ ਵਾਜ਼ ਅ ਬਲੰਡਰ ਮਿਸਟੇਕ ਆਫ ਕਾਂਗਰਸ ਪਾਰਟੀ ਜਿਹੜੀ ਉਹਨਾਂ ਨੇ ਕੀਤੀ ਤੇ ਉਸ ਤੋਂ ਬਾਅਦ ਜੋ ਦਿੱਲੀ ਦੇ ਵਿੱਚ ਦੰਗੇ ਹੋਏ ਕਤਲੇਆਮ ਹੋਏ ਤੇ ਦੂਸਰੀ ਗੱਲ ਮੈਂ ਗੱਲ ਕਰਦਾ ਕੇਪੀਐਸ ਗਿੱਲ ਦੇ ਨਾਲ ਦਿਨੇ ਰਾਤ ਨੂੰ ਬਾਦਲ ਸਾਹਿਬ ਮੀਟਿੰਗਾਂ ਕਰਦੇ ਸੀ ਉਹਨਾਂ ਦੀ ਕਿਤਾਬ ਦੇ ਵਿੱਚ ਲਿਖਿਆ ਇਹਨਾਂ ਦੇ ਭਾਈਵਾਲ ਜਿਹੜੇ ਬੀਜੇਪੀ ਵਾਲੇ ਸੀ ਅਡਵਾਨੀ ਸਾਹਿਬ ਉਹਨਾਂ ਦੀ ਬੁੱਕ ਦੇ ਵਿੱਚ ਲਿਖਿਆ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਕਿ ਅਸੀਂ ਜੀ ਜੋ ਕੀਤਾ ਇੰਦਰਾ ਗਾਂਧੀ ਨੂੰ ਪ੍ਰਵੋਕ ਕੀਤਾ ਵੀ ਭਾਈ ਤੂੰ ਉੱਥੇ ਦਰਬਾਰ ਸਾਹਿਬ ਤੇ ਹਮਲਾ ਕਰ ਤੇ ਬਾਦਲ ਸਾਹਿਬ ਦੀ ਕੀ ਭੂਮਿਕਾ ਸੀਗੀ 84 ਨੂੰ ਉੱਥੇ ਲੈ ਕੇ ਤੇ ਉਸ ਤੋਂ ਬਾਅਦ ਹੁਣ ਰੀਸੈਂਟਲੀ ਪੰਜਾਬ ਦੇ ਵਿੱਚ ਜੋ ਕੁਛ ਹੋਇਆ ਉਹ ਵੀ ਇਹਨਾਂ ਨੂੰ ਪਤਾ ਰਾਣਾ ਜੀ ਚੱਲ ਇਸ ਗੱਲ ਕੱਟ ਕੇ ਦੈਟ ਵਾਜ਼ ਅ ਜੋਕ ਕਿ ਮੈਂ ਤੁਹਾਨੂੰ ਹੱਸ ਰਿਹਾ ਸੀ ਕਿ ਇਹਨਾਂ ਨੂੰ ਜੀ ਧਾਰਨੀ ਸਾਹਿਬ ਨੂੰ ਤੁਸੀਂ ਕਿਹੜਾ ਸਵਾਲ ਪੁੱਛ ਰਿਹਾ ਜੇ ਗੱਲ ਕਰਦੇ ਅਕਾਲੀ ਦਲ ਇੰਨਾ ਸਾਫ ਨਹੀਂ सत्ता दे जिहड़े लोक हुंदे आ सारे इक्को जिहे हुंदे आ जिहड़े सत्ता विच ओह इदां ही करदे आ ਬਿਲਕੁਲ ਨਹੀਂ ਕੇਪੀ ਸਾਹਿਬ ਮੈਂ ਇੱਕ ਗੱਲ ਤੁਹਾਨੂੰ ਗੱਲ ਕਰ ਰਿਹਾ ਇਹ ਅੰਦੋਲਨ ਦੇ ਵਿੱਚ ਸ਼ੁਰੂ ਤੋਂ ਗੁਰੂ ਮਹਾਰਾਜ ਅੰਗ ਸੰਗ ਚੱਲ ਰਿਹਾ ਇਸ ਅੰਦੋਲਨ ਦੇ ਵਿੱਚ ਇਹਨੂੰ ਫੇਲ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ ਪਰ ਅੰਦੋਲਨ ਨਹੀਂ ਹੋਇਆ ਫੇਰ ਖੜਾ ਹੋ ਗਿਆ ਤੇ ਇਸ ਤੋਂ ਬਾਅਦ ਜਿਹੜਾ ਪਾਰਟੀ ਪੱਧਰ ਤੇ ਉੱਪਰ ਇਹਨੂੰ ਘਾਣ ਪਛਾਣਾ ਆਊਗਾ ਉਹ ਕਿਤੇ ਨਾ ਕਿਤੇ ਪਰਮਾਤਮਾ ਹੈ ਉਹਨੂੰ ਆਪਦੀ ਭੁਗਤਣੀ ਪੈ ਜਾਣੀ ਹੈ ਇਸ ਚੀਜ਼ ਦੇ ਵਿੱਚ ਇਹਦੇ ਵਿੱਚ ਅਸੀਂ ਨਾ ਸਮਰਥਨ ਕਰਦੇ ਹਾਂ ਕਿਤੇ ਗਲਤ ਗੱਲ ਦਾ ਨਾ ਕਰੀਏ ਠੀਕ ਠੀਕ ਆਮ ਆਦਮੀ ਪਾਰਟੀ ਦੇ ਮਨਜਿੰਦਰ ਸਿੰਘ ਪੁੱਲਰ ਨਾਲ ਸਾਡਾ ਕੰਟੈਕਟ ਨਹੀਂ ਹੋ ਪਾ ਰਿਹਾ ਅਰਜੀਤ ਦਾਰਾ ਸਾਹਿਬ ਲਾਸਟ ਮਿੰਟ ਤੁਹਾਡਾ ਚਾਹੀਦਾ ਅਰਜੀਤ ਦਾਰਾ ਸਾਹਿਬ ਇਹ ਜਿਸ ਤਰੀਕੇ ਨਾਲ ਸਾਰਾ ਇਹ ਅੰਦੋਲਨ ਚੱਲਦਾ ਪਿਆ ਅੰਦੋਲਨ ਵਿੱਚ ਕਿਸਾਨ ਲੀਡਰ ਇਹ ਕਹਿ ਰਹੇ ਆ ਕਿ ਅਫਵਾਹਾਂ ਵੱਲ ਧਿਆਨ ਨਾ ਦਿਓ ਉਹ ਸਭ ਦੇ ਵਿਚਾਲੇ ਹਰਿਆਣਾ ਦੇ ਵਿੱਚ ਇੰਟਰਨੈਟ 'ਤੇ ਪਾਬੰਦੀ ਲਗਾ ਦਿੱਤੀ ਜਾਂਦੀ ਹੈ ਹੋਰ ਵਧਾ ਦਿੱਤੀ ਜਾਂਦੀ ਹੈ ਇਹਦਾ ਮਤਲਬ ਅਸੀਂ ਇਹ ਮੰਨ ਕੇ ਚੱਲੀਏ ਕਿ ਇਹ ਅਫਵਾਹਾਂ ਤੋਂ ਬਚਣ ਦੇ ਲਈ ਸਭ ਕੁਝ ਸਰਕਾਰ ਕਰ ਰਹੀ ਹੈ ਜਾਂ ਉੱਥੇ ਅੰਦੋਲਨ ਵਿੱਚ ਹੋਰ ਲੋਕ ਨਾ ਪਹੁੰਚਣ ਇਸ ਲਈ ਕਰ ਰਹੀ ਹੈ ਜਾਂ ਅੰਦੋਲਨ ਜਿਹੜਾ ਉਹ ਸੀਮਤ ਹੋ ਕੇ ਰਹਿ ਗਿਆ ਅਤੇ ਸਰਕਾਰ ਨੂੰ ਹੁਣ ਪਤਾ ਲੱਗ ਗਿਆ ਅਕਸਰ ਜਦੋਂ ਇੰਟਰਨੈਟ ਬੰਦ ਕਰਨ ਦੀ ਗੱਲ ਹੁੰਦੀ ਹੈ ਉਹ ਅਕਸਰ ਉਦੋਂ ਹੁੰਦੀ ਹੈ ਜਦੋਂ ਕੋਈ ਇਸ ਤਰ੍ਹਾਂ ਦਾ ਕ੍ਰਾਈਸਿਸ ਸਮਾਜ ਦੇ ਵਿੱਚ ਆ ਜਾਏ ਕੋਈ ਕਨਫਲਿਕਟ ਹੋ ਜਾਣ ਦੰਗੇ ਹੋ ਜਾਣ ਕੁਝ ਇਸ ਤਰ੍ਹਾਂ ਦਾ ਉਹ ਮਾਮਲਾ ਹੋ ਜਾਏ ਤਾਂ ਉਦੋਂ ਲੱਗਦਾ ਕਈ ਬਹੁਤ ਸਾਰੀ ਅਫਵਾਹਾਂ ਫੈਲਦੀਆਂ ਨੇ ਉਦੋਂ ਇਸ ਕਰਕੇ ਕੀਤਾ ਜਾਂਦਾ ਕਿ ਅਫਵਾਹਾਂ ਨਾ ਫੈਲਣ ਪਰ ਹੁਣ ਇਸ ਸਟੇਜ 'ਤੇ ਇਹ ਜੀ ਕੋਈ ਗੱਲ ਨਹੀਂ ਕੋਈ ਇਹ ਜੀ ਗੱਲ ਨਹੀਂ ਹੋ ਰਹੀ ਹੁਣ ਇਹ ਹੋ ਰਿਹਾ ਕਿ ਕਿਸਾਨ ਅੰਦੋਲਨ ਤੇਜ਼ੀ ਪਕੜ ਰਿਹਾ ਕਿਸਾਨ ਅੰਦੋਲਨ ਡਟਿਆ ਅਤੇ ਸਰਕਾਰ ਨੇ ਜਿਹੜੇ ਇੰਟਰਨੈਟ ਬੰਦ ਕੀਤੇ ਨੇ ਉਹ ਸਰਕਾਰ ਇਸ ਕਰਕੇ ਕਰ ਰਹੀ ਹੈ ਕਿ ਇੱਕ ਤਾਂ ਲੋਕਾਂ ਨੂੰ ਸਿੰਘੂ ਬਾਰਡਰ ਟਿਕਰੀ ਬਾਰਡਰ ਗਾਜ਼ੀਆਬਾਦ ਬਾਰਡਰ ਅਤੇ ਬਾਕੀ ਬਾਰਡਰਸ ਤੋਂ ਸੂਚਨਾਵਾਂ ਲੋਕਾਂ ਤੱਕ ਨਾ ਜਾਣ ਕਿ ਲੋਕ ਹਲੇ ਡਟੇ ਨੇ ਅਤੇ ਜਿਹੜੀ ਪੁਲਿਸ ਹੈ ਉਹ ਅਤੇ ਸਰਕਾਰ ਹੈ ਉਹ ਮੈਸੇਜ ਦੇ ਸਕੇ ਕਿ ਨਹੀਂ ਉੱਥੇ ਧਰਨਾ ਖਤਮ ਹੋ ਚੱਲਿਆ ਮੈਂ ਤੁਹਾਨੂੰ ਉਦਾਹਰਣ ਦੇਣਾ ਚਾਹੁੰਦਾ ਕੱਲ੍ਹ ਮੈਂ ਸ਼ਾਮ ਨੂੰ FM 'ਤੇ ਗੱਡੀ ਚਲਾਉਂਦੇ ਹੋਏ ਸੁਣ ਰਿਹਾ ਸੀ ਹਰਿਆਣਾ ਦਾ ਇੱਕ ਵੱਡਾ ਆਫਿਸਰ FM 'ਤੇ ਬੋਲ ਰਿਹਾ ਕਿ ਜੀ ਅਸੀਂ ਹਿਸਾਰ ਡੱਬਾ ਵਾਲੀ ਰੋਡ 'ਤੇ ਜਿਹੜੇ ਧਰਨੇ ਤੋਂ ਕਰੀਬ 12,000 ਵਹੀਕਲਸ ਟਰੈਕਟਰ 'ਤੇ ਗੱਡੀਆਂ ਆਈਆਂ ਨੇ ਉਹ ਇੰਨੇ ਜ਼ਿਆਦਾ ਵਹੀਕਲ ਵਾਪਸ ਆ ਰਹੇ ਨੇ ਇਸ ਕਰਕੇ ਸਾਨੂੰ ਸੁਰੱਖਿਆ ਪ੍ਰਬੰਧ ਠੀਕ ਕਰਨੇ ਪੈ ਰਹੇ ਨੇ ਅਤੇ ਅਸੀਂ ਸੁਰੱਖਿਆ ਵਾਸਤੇ ਟਰਾਂਸਪੋਰਟ ਦੀ ਸੁਰੱਖਿਆ ਵਾਸਤੇ ਵਹੀਕਲ ਦੀ ਜਿਹੜੀ ਰੋਡ ਦੇ ਉੱਤੇ ਹੈ ਉਹਨੂੰ ਹਦਾਇਤ ਦਿੱਤੀ ਹੈ ਕਿ ਉਹ ਠੀਕ ਕੀਤੀ ਜਾਵੇ ਅਸਲ 'ਚ ਉਹ ਟਰਾਂਸਪੋਰਟ ਦੀ ਸੜਕ ਦੀ ਸੁਰੱਖਿਆ ਦੀ ਗੱਲ ਨਹੀਂ ਕਰ ਰਹੇ ਸੀ ਉਹ ਇੱਕ ਪ੍ਰਚਾਰ ਕਰ ਰਹੇ ਸੀ ਲੋਕਾਂ ਨੂੰ ਦੱਸ ਰਹੇ ਸੀ ਕਿ ਇੰਨੇ ਲੋਕ ਵਾਪਸ ਆ ਰਹੇ ਨੇ ਤੁਹਾਡੇ ਕੋਲ ਇਹ ਜੇ ਸਾਧਨ ਨੇ ਸਰਕਾਰ ਕੋਲ ਉਹ ਇਹ ਪ੍ਰਚਾਰ ਕਰ ਰਹੀ ਹੈ ਦੂਜੇ ਪਾਸੇ ਉੱਥੋਂ ਦੀ ਠੀਕ ਤਸਵੀਰਾਂ ਆਸਕਣ ਉਹਨੂੰ ਰੋਕ ਰਹੀ ਹੈ ਇਸ ਕਰਕੇ ਇੰਟਰਨੈਟ ਬੰਦ ਕੀਤਾ ਨਹੀਂ ਤਾਂ ਅੱਜ ਜਿਹੜਾ ਗਾਜ਼ੀਪੁਰ ਦੇ ਵਿੱਚ ਜਿੰਨਾ ਵੱਡਾ ਪ੍ਰੋਟੈਸਟ ਹੋਇਆ ਜਿੰਨੇ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਨੇ ਉਹ ਜਦੋਂ ਲੋਕਾਂ ਤੱਕ ਜਾਏਗਾ ਤਾਂ ਜਿਹੜਾ ਸਰਕਾਰ ਨੇ ਕਿਹਾ ਸੀ ਫੇਲ ਹੋ ਗਿਆ ਉਹ ਚਲਾ ਗਿਆ ਆਹ ਹੋ ਗਿਆ ਵਾਹ ਹੋ ਗਿਆ ਉਹ ਸਭ ਤਾਂ ਦੁਮਿਲ ਹੋ ਜਾਏਗਾ ਉਹ ਖਤਮ ਹੋ ਜਾਏਗਾ ਇਸ ਕਰਕੇ ਸਰਕਾਰ ਕੋਸ਼ਿਸ਼ ਇਹ ਕਰ ਰਹੀ ਹੈ ਕਿ ਇਹਦੀ ਸੂਚਨਾ ਨਾ ਜਾਣ ਸੂਚਨਾਵਾਂ ਦੇ ਨਾਲ ਨਾਲ ਉੱਥੋਂ ਦੀ ਰਿਪੋਰਟਿੰਗ ਨਾ ਹੋਵੇ ਅਤੇ ਇਹਦੇ ਨਾਲ ਨਾਲ ਤੁਸੀਂ ਇੱਕ ਹੋਰ ਗੱਲ ਵੇਖੋ SP ਸਰਕਾਰ ਦੇ ਇਰਾਦੇ ਕਿਤੇ ਨਾ ਕਿਤੇ ਇਹ ਵੀ ਹੈ ਕਿ ਜਦੋਂ ਉਹਨਾਂ ਨੇ ਪੁਲਿਸ ਵੱਲੋਂ ਕ੍ਰੈਕਡਾਊਨ ਕਰਨ ਦੀ ਕੋਈ ਕੋਸ਼ਿਸ਼ ਕਰਨ ਜਾਂ ਇਸ ਤਰ੍ਹਾਂ ਦੇ ਜਿਹੜੇ ਦਬੰਗੇ ਦੰਗਾਈ ਜਿਹੜੇ ਅੱਜ ਆਏ ਸੀ ਸਿੰਘੂ ਬਾਰਡਰ 'ਤੇ ਉਹ ਜਿਹਾਂ ਨੂੰ ਲਿਆਇਆ ਜਾਵੇ ਉਹ ਜੇ ਆਉਣ ਅਤੇ ਉਹਨਾਂ ਨੂੰ ਛੂਟ ਦਿੱਤੀ ਜਾਵੇ ਉਹ ਵੀ ਲੋਕਾਂ ਦੇ ਸਾਹਮਣੇ ਨਾ ਆਉਣ ਇਹ ਜਿਹੜੀ ਕੋਸ਼ਿਸ਼ ਸਰਕਾਰ ਕਰ ਰਹੀ ਹੈ ਉਹਦੇ ਕਰਕੇ ਇੰਟਰਨੈਟ ਵਗੈਰਾ ਬੰਦ ਕਰਕੇ ਸਾਰੇ ਇਸ ਤਰ੍ਹਾਂ ਦੇ ਪ੍ਰਯਾਸ ਕਰ ਰਹੇ ਨੇ ਬਸ ਇੱਕ ਗੱਲ ਮੈਂ ਕਹਿ ਦੇਣਾ ਚਾਹੁੰਦਾ ਇਹ ਸਰਕਾਰਾਂ ਕੋਸ਼ਿਸ਼ ਜਿਹੜੀ ਇਹ ਕਰ ਰਹੀ ਹੈ ਇਹ ਸਰਕਾਰਾਂ ਵਾਰ ਵਾਰ ਇਸ ਕਰਕੇ ਕਰ ਪਾਉਂਦੀਆਂ ਨੇ ਕਿ ਸਾਡਾ ਸਮਾਜ ਦੇ ਵਿੱਚ ਲਗਾਤਾਰ ਵਾਰ ਵਾਰ ਹਰ ਸਰਕਾਰ ਦੇ ਟਾਈਮ ਮਾਨਵਾਧਿਕਾਰਾਂ ਦਾ ਕਾਨੂੰਨ ਦੀ ਉਲੰਘਣਾ ਹੋਈ ਹੈ ਮਾਨਵਾਧਿਕਾਰਾਂ ਦਾ ਕਾਰਨ ਹੁੰਦਾ ਰਿਹਾ ਅਤੇ ਅਸੀਂ ਉਹ ਕਿਤੇ ਨਾ ਕਿਤੇ ਉਸ ਪੋਜੀਸ਼ਨ ਦੇ ਵਿੱਚ ਹੁੰਦੇ ਹਾਂ ਪਾਰਟੀ 'ਚ ਹੁੰਦੇ ਹਾਂ ਸਰਕਾਰ ਨਾਲ ਹੁੰਦੇ ਹਾਂ ਕਿਤੇ ਨਾ ਬਹੁਤ ਸਾਰੇ ਲੋਕ ਉਹਨੂੰ ਡਿਫੈਂਡ ਕਰ ਦਿੰਦੇ ਨੇ ਮੈਨੂੰ ਲੱਗਦਾ ਇਹ ਸਾਰੀ ਗੱਲਾਂ ਤੋਂ ਉੱਤੇ ਉੱਠ ਕੇ ਇਹ ਡਿਫੈਂਡ ਕਰਨ ਦੀ ਬਜਾਏ ਇਹਨੂੰ ਗਲਤੀ ਮੰਨਣ ਦੀ ਬਜਾਏ ਮੰਨਣਾ ਚਾਹੀਦਾ ਜਿਹੜੀ ਸਰਕਾਰ ਵੀ ਤਸ਼ੱਦਦ ਕਰਦੀ ਹੈ ਕ੍ਰੈਕਡਾਊਨ ਕਰਦੀ ਹੈ ਅੰਦੋਲਨ 'ਤੇ ਕਿ ਉਹ ਗਲਤ ਹੈ ਉਹਨੂੰ ਸਵਾਲ ਇੱਕ ਉਦਾਹਰਣ ਮੈਂ ਤੁਹਾਨੂੰ ਦੇ ਕੇ ਗੱਲ ਖਤਮ ਕਰਾਂਗਾ ਡਾਕਟਰ ਰਾਮ ਮਨੋਹਰ ਲੋਹੀਆ ਇਸ ਦੇਸ਼ ਦੇ ਵਿੱਚ ਹੋਏ ਸੋਸ਼ਲਿਸਟ ਪਾਰਟੀ ਦੀ ਸੀ ਉਹਨਾਂ ਦੀ ਸਰਕਾਰ ਸੀ ਕੇਰਲ ਦੇ ਵਿੱਚ ਉਹਨਾਂ ਦੇ ਉੱਥੇ ਸਰਕਾਰ ਨੇ ਮੂਵਮੈਂਟ ਦੇ ਉੱਤੇ ਗੋਲੀ ਚਲਾ ਦਿੱਤੀ ਬੰਦੇ ਮਾਰੇ ਗਏ
एक अद्धे दिन उन्होंने रुकया मुड़ के उन्होंने पार्टी छड़ दिती सी, एडे वड्डे लीडर सी, पार्टी दो फाड़ हो गई सी। उन्होंने कहा यह सिद्धांत है, कदे कदे पार्टी तो या किसी विचार गल तो उत्ते हो जाता है इस तरह का बड़ा सिद्धांत स्थापित करना, वो साढ़े सारियां नू आपां सारियां नू यह बनाना पएगा, यह रिवाज बनाना पएगा, स्वभाव बनाना पएगा, उही सरकारां दी तानाशाही नू रोकेगा। ठीक है, बहुत धन्यवाद जी गुजारा तुहाडा। राणा वजीर चल तुहाडा भी बहुत धन्यवाद, अमरदीप सिंह धारनी तुहाडा भी बहुत धन्यवाद, मनजिंदर सिंह भुल्लर इस वक्त साडे नाल मौजूद नहीं रहे सैगमेंट दे विच, उहनां दा भी बहुत धन्यवाद। कुल मिला के असी बॉर्डर की गल की है, दिल्ली के बॉर्डर से किस तरीके टेंशन है जी वो दसी जा रही है। इस टेंशन के विचाले अंदोलन बहुत लंबे किलोमीटर तक फैले हुए है, उस दे विचाले सरकार भी सोची पई हुई है, पर इस वक्त सत्ता नू सियासत नू सारे नू एक मनुखी अधिकारां बारे सोच समझ के कदम चुकने चाहिए है, मनुखी अधिकारां की रक्षा बारे उन्होंने गल करनी चाहिए है, राजनीति पासे कर देनी चाहिए है, शरारत है छड़ देनी चाहिए है, वोटां की खेती नहीं देखनी चाहिए। जे इन बॉर्डरस के उत्ते कोई भी अनसुखावी घटना वापरती है तो उसका जिम्मेवार कौन होगा, यह सवाल उस तो बाद सारी सियासत तो पूछा जाएगा। इसलिए सारियां नू सोच समझ के बयानबाजी करनी चाहिए है, ता जो कोई भड़काऊ बयानबाजी ना की जा सके। तो इस मंच तो मैं अपील अपने मीडिया के भाईचारे को भी करदा, कृपा करके बेसबरे ना होवो, जिहड़े शब्द तुहाडे लई वरते जा रहे मैं नहीं वरतदा वो शब्द, पर कृपा करके अपनी जिम्मेवारी समझ लो, उन्नी कि समझ लो कि तुसी आपदे जदों रात नू घरे जाया करो वापस जाओ तो शीशा तुसी देख सको, जे शीशा नहीं देख सकते नज़र झुका के जे तुसी शीशे का सामना करोगे इहदा मतलब तुसी जमीन की गल तो नहीं कर रहे, जमीर की भी नहीं कर रहे। बहुत धन्यवाद।